बे हौली हौली बे हौली हौली पौ सोनिया पंजाबी मां बोली जी पंजाबी गीत संगीत पंजाबी सभ्याचार ते पंजाबीयत नाल प्यार करन वाले सारे पंजाबी भैन भरावां यारां दोस्तां मित्रां बच्चां बजुर्गां दा आवाज़ एफएम 107.2 ते स्वागत है। जिथे जिथे तक आवाज़ एफएम दी आवाज़ हवा दी लहरां नूं चीरदी हुई तुहाडे दिलां दीआं धड़कणां शुरू ही है। कबूल करो करमजीत सिंह पल्ले वल्लों प्यार ते मुहब्बत भरी सत श्री अकाल सलाम अलैकुम नमस्ते एंड वेरी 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 गुड आफ्टरनून। 24 घंटे तुहाडी सेवा दे विच प्रोग्राम पेश करन वाला ग्लासगो दा इको एक नंबर वन रेडियो स्टेशन आवाज़ एफएम। तो जी हाँ, जिथे तुसी हर एक भाषा दे विच प्रोग्राम सुनदे हो इंजॉय करदे हो और अपने कम्मां कारां ते डटे रहिंदे हो। प्रोग्राम चाहे हिंदी दे विच होवे, इंग्लिश दे विच होवे, उर्दू दे विच होवे जां फिर किसी होर भाषा दे विच होवे, ते पर हुण शुरू होण जा रिहा पंजाबी दा हफ्तावारी पहला शो अपना पंजाब ते अपने पंजाब नाम लैके हाजिर है तुहाडी सेवा दे विच करमजीत सिंह पल्ला। इस आस ते उम्मीद दे नाल कि तुसी मेरा साथ हमेशा ही तरह 12 तो लैके 2 बजे तक जरूर दोगे।
जिस तरह गार्डन फिश वाले 30 पार्क रोड तो साडा बहुत सालों तो साथ देंदे आ रहे हैं, जिन्हां दी बदौलत अपना पंजाब प्रांत तुहाडे तक हर हफ्ते पहुंचदा हैगा। सो ढेर सारियां ऑफरां दे नाल सजा साहब होणी हर हफ्ते तरह रहिंदे ने हाजर। सो अज भी ऑफरां ही ऑफरां मिलणगियां सजा साहब होणा दे अगर स्टोर ते तुसीं पहुंचोगे साडे गार्डन फिश वाले दे 30 पार्क रोड ग्रेट वेस्ट रोड तो ऑफ करोगे वुडलैंड रोड दे मिनी राउंडबोर्ड तो पहला ही साडा बड़ा सारा स्टोर तुहानूं मिलेगा ते जिथे ऑफरां ही ऑफरां मिलणगियां। ते लो फिर उम्मीद करदा भी हर हफ्ते तरह तुसीं मेरे नाल साथ दोगे दो तो लैके चार बजे तक। भला जी बारह तो लैके दो बजे तक तुसीं जिहड़ा हमेशा इस तरह मेरा साथ जरूर दोगे। प्रोग्राम चलेगा अपना पंजाब ते अपने पंजाब प्रोग्राम दे विच बहुत सारियां गल्लां बातां बहुत सारे नवें गीत कुछ नवीं गल्लां बातां तुहाडे नाल शेयर करांगे ते उम्मीद करदा भी तुसीं प्रोग्राम दे विच जरूर शामिल होंगे। ते अज एक गेस्ट आ रहे ने साडे प्रोग्राम दे विच ते कलाकार उन्हां दा नवां गीत रिलीज़ होया हैगा। सो उन्हां नूं असीं एयर ते लवांगे 12:30 तो लैके तकरीबन 15-20 मिनट शायद एक भी बज सकदा हैगा, पर कोशिश करांगे बहुत जल्द जिहड़े हैगे उन्हां दे नाल दो टुक गल जाणी कि सौ हाथ रस्सा सिरे ते गंढ वाली गल करांगे। ते लो फिर आपां जीवन बाई जी दे नाल गलबात। नहीं लगना दिल मेरा सोनिया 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 नहीं लगना वे तरन तक बार करा की तेरी शिंगारी एडा वड्डा घर लगे मैनू सकना सोने नहीं लगना दिल मेरा सोनिया नहीं लगना दिल मेरा हानिया नहीं लगना वे मापिया ने तेरे लड़ लाई नवी इंडिया तो आई
थोड़ी देर रुक के करांगे, पहला आप सुनैना नूर जी के गलबात कर ली उन्होंने गाने बारे, तो फिर जो है वो इस तरह गलां बातें जी वो चलदी रहनगियां। गाना तुम ऑलरेडी सुन लिया, कोशिश करांगे आपां हुण इस गीत नूं दुबारा फिर दूसरे हिस्से दे विच थोड़ा जिहा ला लईए, पर उन्नी देर जो है आप सुनैना नूर जी नूं एयर ते लैंदे आ ते उन्होंने नाल आपां गलबात करदे आ कि वी किस तरह जिहड़ा हैगा उन्हां दा गायकी दा सफर जिहड़ा शुरू होया हैगा। सो सुनैना जी प्यार ते मुहब्बत भरी सत श्री अकाल जी। हैलो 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 सुनैना जी सत श्री अकाल जी, वेलकम है तुहानू अपने पंजाब प्रोग्राम दे विच। थैंक यू सत श्री अकाल मेरे वल्लों भी सारयां नू। थैंक यू वेरी मच। सो सुनैना जी घबराउणा नहीं हैगा ते पाजी जीवन जी हुणां नू वी नाल सी एयर ते लैणा सीगा ते पर ओह फोन जिहड़ा हैगा ओह इक ते ही गल हो रही है, दूसरा लाइन जिहड़ी है बार बार कट रही हैगी है ते नहीं तां मैं पहलां ही जिहड़ा हैगा एयर ते उहनां नू वी नाल ही लै लैणा सीगा। सो सब तों पहलां मुबारकां तुहानूं तुहाडे नवें गीत दीआं, बहुत चर्चा हो रही है दोनों पासे तुहाडे इस रिश्ते गीत दी, सो बहुत बहुत मुबारकां तुहानूं। जेड़ी नचदी सी डांस फ्लोर दे उते, जेड़े आसी जोवन जवानी जोर ते, जेड़ी नचदी सी डांस फ्लोर दे उते, जेड़े आसी जोवन जवानी जोर ते। सूट पटियाला जुत्ती कट नी लेना, सूट पटियाला जुत्ती कट नी लेना, ओ मेरे लिए बनिया है ओ सच पाती है। रिश्ते दी गल तू चला के वेख ले, जो दस मान तान रख भाभीए, रिश्ते दी गल तू चला के वेख ले, जो दस मान तान रख भाभीए। I'm a
स्वागत करने रेडियो चाहेंगे क्योंकि कलाकार जिहड़े हैगे दो तरह के होंगे मेरे हिसाब के एक तो होंगे कलाकार एक मेरे वर्गे होंगे कौलाकार जिन्होंने कदे सिखिया नहीं होंगे कुछ घर ही गा गो के इधर उधर चल गए तो कलाकार बन गए है ना पर कौलाकार होंगे असली पर नाम तो एक्टिंग तो गल्लां बातों तो जिहड़ा हैगा लगता नहीं हैगा कि भी तुसी सिखिया नहीं हैगा कुछ तो जिहड़ा हैगा वह तुहाडा नाम ही दस रहा कि तुहाडे गायकी जिहड़ी हैगी खानदान दे विच ही लगती है कित्थों सिखे हो हाँ जी हाँ जी मैं एक्चुअली जिहड़े नूरा सिस्टर है हाँ जी उन्हां दे नाना जी है मास्टर माटा जी हाँ जी उन्हां तो मैं थोड़ा बहुत ਜਾਂਦੀ ਸੀ ਸਿੱਖਣ ਵਾਸਤੇ ਬਿਲਕੁਲ ਹਾਂਜੀ ਤੇ ਬਾਕੀ ਬੀ ਆਰ ਡਮਾਣਾ ਜੀ ਤੋਂ ਹੀ ਮੈਂ ਜਿੰਨੇ ਵੀ ਸੌਂਗਸ ਉਹਨਾਂ ਕੋਲ ਹੀ ਕੀਤੇ ਆ ਤੇ ਉਹਨਾਂ ਨੇ ਹੀ ਮੈਨੂੰ ਵੀਡੀਓ ਵੀ ਮੈਂ ਸੁਣਨ ਵਾਲਿਆਂ ਜਰੂਰ ਕਹੂੰਗਾ ਕਿ ਉਹ ਜਰੂਰ ਦੇਖਣ ਜਾ ਕੇ ਤੇ ਉਹਦੇ ਵਿੱਚ ਐਕਟਿੰਗ ਵੀ ਜਿਹੜੀ ਹੈਗੀ ਆ ਤੁਸੀਂ ਬਾ ਕਮਾਲ ਦੀ ਕਰੀ ਹੈ ਜਿਹੜਾ ਭਾਬੀ ਦਾ ਰੋਲ ਹੈਗਾ ਉਹ ਤੁਸੀਂ ਗਾਇਆ ਵੀ ਹੈਗਾ ਤੇ ਉਸ ਨੂੰ ਰੋਲ ਨੂੰ ਤੁਸੀਂ ਨਿਭਾਇਆ ਵੀ ਬਾਖੂਬਾ ਮੈਂ ਇਹ ਕਹੂੰਗਾ ਕਿ ਜਿੰਨੇ ਵੀ ਸਾਰੇ ਉਸ ਦੇ ਵਿੱਚ ਐਕਟਰ ਹੈਗੇ ਨੇ ਗਾਣੇ ਦੇ ਵਿੱਚ ਇਸ ਦੇ ਵਿੱਚ ਤੋ ਸਾਰਿਆਂ ਦੇ ਵਿੱਚੋਂ ਤੁਹਾਡੀ ਮੈਨੂੰ ਐਕਟਿੰਗ ਜਿਹੜੀ ਹੈਗੀ ਆ ਉਹ ਬਹੁਤ ਜ਼ਬਰਦਸਤ ਲੱਗੀ ਹੈਗੀ ਆ ਸੋ ਇਸ ਗੱਲ ਦੀਆਂ ਵੀ ਤੁਹਾਨੂੰ ਬਹੁਤ ਥੈਂਕ ਯੂ ਸੋ ਮਚ ਬਹੁਤ ਬਹੁਤ ਮੁਬਾਰਕਾਂ ਤੇ ਸੁਨੈਨਾ ਜੀ ਆਪਣਾ ਇਸ ਗੀਤ ਦੇ ਨਾਲ ਸਬੱਬ ਜਿਹੜਾ ਬਾਈ ਜੀਵਨ ਜੀ ਦੇ ਹੋਣਾਂ ਦੇ ਨਾਲ ਕੰਟੈਕਟ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਆਏ ਹਾਂਜੀ ਬੀ ਆਰ ਡਮਾਣਾ ਜੀ ਨਾਲ ਗੱਲ ਹੋਈ ਸੀ ਜਦੋਂ ਇਸ ਗੀਤ ਬਾਬਤ ਤੇ ਉਹਨਾਂ ਨੇ ਮੇਰੇ ਬਾਰੇ ਉਹਨਾਂ ਨੂੰ ਦੱਸਿਆ ਕਿਉਂਕਿ ਮੇਰੇ ਪਹਿਲਾਂ ਵੀ ਸੌਂਗ ਜਿੰਨੇ ਵੀ ਉਹਨਾਂ ਨੇ ਕੀਤੇ ਆ ਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਹਨਾ ਵੀ ਮੇਰੇ ਮੈਂ ਉਹਨਾਂ ਕੋਲ ਹੀ ਸਟਾਰਟ ਕੀਤਾ ਆ ਜੋ ਵੀ ਹੈ ਠੀਕ ਹੈ ਜੀ ਸੰਗੀਤ ਦਾ ਬਿਲਕੁਲ ਹਾਂਜੀ ਤੇ ਇੱਕ ਸੁਨਾਣਾ ਜੀ ਉਹਨਾਂ ਨੇ ਗੱਲ ਕੀਤੀ ਹਾਂਜੀ ਹਾਂਜੀ ਬੋਲੋ ਬੋਲੋ ਉਹਨਾਂ ਨੇ ਗੱਲ ਕੀਤੀ ਤੇ ਉਸ ਟਾਈਮ ਅਸੀਂ ਇਹ ਵਾਲਾ ਸੌਂਗ ਫਿਰ ਜੀਵਨ ਭਾਜੀ ਨੇ ਦੱਸਿਆ ਵੀ ਮੈਂ ਗੀਤ ਕਰਨਾ ਤੇ ਫਿਰ ਉਹਨਾਂ ਨੇ ਕਿਹਾ ਵੀ ਠੀਕ ਹੈ ਵੀ ਸਾਡੇ ਕੋਲ ਮੈਡਮ ਹੈਗੇ ਆ ਸੁਨੈਣਾ ਨੂਰ ਸਾਡੀ ਹੈ ਤੇ ਬਾਕੀ ਹੁਣ ਜਿਹੜੇ ਆਉਣ ਵਾਲੇ ਸੌਂਗ ਆ ਉਹ ਵੀ ਡਿਊਟ ਆ ਭਗਤ ਸਿੰਘ ਦਾ ਸੌਂਗ ਆ ਫਿਰ ਇੱਕ ਹੋਰ ਆ ਜਿਵੇਂ ਇੱਕ ਹਸਬੈਂਡ ਵਾਈਫ ਦਾ ਹਨਾ ਉਹ ਸੈਡ ਸੌਂਗ ਆ ਬਹੁਤ ਸਾਰਾ ਹਰ ਬੰਦੇ ਦੇ ਮਨ ਦੇ ਵਿੱਚ ਕੁਐਸਚਨ ਹੁੰਦਾ ਤੇ ਇੱਕ ਇਹ ਗਾਇਕੀ ਲਾਈਨ ਨੂੰ ਦੇਖਿਆ ਵੀ ਇਸ ਨਜ਼ਰੀਏ ਦੇ ਨਾਲ ਹੀ ਜਾਂਦਾ ਹੈਗਾ ਕਿ ਜੀ ਵੀ ਕੁੜੀ ਗਾਉਣ ਲੱਗ ਗਈ ਤੇ ਪਤਾ ਨੀ ਉਹਨੂੰ ਦੂਸਰਾ ਕੀ ਉਹਨੇ ਜਿਹੜਾ ਹੈਗਾ ਉਹ ਵੱਖਰਾ ਸ਼ੁਰੂ ਕਰ ਲਿਆ ਹੈਗਾ ਜਦਕਿ ਇੱਕ ਇੱਕ ਤਰ੍ਹਾਂ ਦੀ ਆਬਾਦਤ ਆ ਜਿਹੜੀ ਉਹ ਗਾਇਕੀ ਆ ਤੇ ਮੈਂ ਚਾਹੁੰਗਾ ਕਿ ਤੁਹਾਡਾ ਘਰ ਦੇ ਵਿੱਚੋਂ ਸਹਿਯੋਗ ਜਿਹੜਾ ਹੈਗਾ ਉਹ ਮਾਂ ਪਿਓ ਵੱਲੋਂ ਭੈਣ ਭਰਾਵਾਂ ਵੱਲੋਂ ਐਨ ਪੂਰਾ ਸਹਿਯੋਗ ਤੁਹਾਨੂੰ ਕਿਹਨੇ ਕਿਹਨੇ ਦਿੱਤਾ ਹੈਗਾ ਹਾਂਜੀ ਮੇਰੇ ਭਾਜੀ ਮੇਰੇ ਸੁਖਬੀਰ ਸਿੰਘ ਜੀ ਔਰ ਮੇਰੇ ਭਾਬੀ ਜੀ ਸੁਰਜੀਤ ਕੌਰ ਜੀ ਉਹਨਾਂ ਨੇ ਬਹੁਤ ਸਪੋਰਟ ਕੀਤਾ ਮੇਰੀ ਪੂਰੀ ਫੈਮਿਲੀ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਮੈਨੂੰ ਬਿਲਕੁਲ ਹਾਂਜੀ ਹਾਂਜੀ ਕਿਉਂਕਿ ਉਹ ਤੇ ਬਹੁਤ ਪਸੰਦ ਕਰਦੇ ਆ ਉਹ ਗਾਣਾ ਸੁਣਨਾ ਵੀ ਬਹੁਤ ਪਸੰਦ ਕਰਦੇ ਆ ਤੇ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਮਿਊਜ਼ਿਕ ਨਾਲ ਪਿਆਰ ਆ ਇਸ ਕਰਕੇ ਛੇੜੇ ਕਾਤੋਂ ਰਾਗੀ ਛਿੱਕਦੇ ਛੇੜੇ
ਅਸੀਂ ਥੋੜੇ ਜਾਏ ਠੇਠ ਹੁੰਦੇ ਆ ਕਰਦੇ ਕਦੀ ਵੇਟ ਹੁੰਦੇ ਆ ਹੂਤੇ ਸਾਡੀ ਜੋਬ ਨੀ ਚੱਲੇ ਸ਼ਾਮਾਂ ਨੂੰ ਅਸੀਂ ਲੇਟ ਹੁੰਦੇ ਆ ਨਿਭਣੀ ਨਹੀਂ ਨਾ ਨਿਭਣੀ ਨਹੀਂ ਲੱਭ ਲੈ ਤੂੰ ਕੋਈ ਹੋਰ ਕੁੜੇ ਸਾਡੀ ਯਾਰੀ ਰਾਸ ਨਹੀਂ ਆਉਣੀ ਹੋਵੇਂਗੀ ਤੂੰ ਬੋਰ ਕੁੜੇ ਹੋਵੇਂਗੀ ਤੂੰ ਬੋਰ ਕੁੜੇ ਤੜਕੇ ਪੀਮਿਆ ਖੁਰਜੀ ਪਹਿਣੇ ਰੂਟਾਂ ਨੂੰ ਕਾਰਿਆ ਮੁੜਦੀ ਚੱਕ ਮੈਂ ਅਸਲੇ ਨਾਲ ਜੋ ਰੱਖਦੀ ਟੋਲੀ ਉਹ ਸਾਡੇ ਨਾਲ ਆਤੁਰਦੀ ਸਾਊ ਬੰਦੇ ਹਾਏ ਨੇੜੇ ਹੈ ਨੀ ਕੁੜੀਆਂ ਪਿੱਛੇ ਗੇੜੇ ਹੈ ਨੀ ਫਿਰ ਤੂੰ ਐਵੇਂ ਬਲੇਮ ਕਰੇਂਗੀ ਆਖੇਂਗੀ ਯਾਰ ਪੈੜੇ ਆ ਨੀ ਯਾਰਾਂ ਨਾਲ ਦਿਨ ਚੜਦਾ ਛੁਪਦਾ ਚੜੇ ਯਾਰਾਂ ਨਾਲ ਲੋਰ ਕੁੜੇ ਸਾਡੀ ਯਾਰੀ ਰਾਸ ਨਹੀਂ ਆਉਣੀ ਹੋਵੇਂਗੀ ਤੂੰ ਬੋਰ ਕੁੜੇ ਹੋਵੇਂਗੀ ਤੂੰ ਬੋਰ ਕੁੜੇ ਸੋਚ ਸੁਭਾਏ ਹੋਰ ਨੀ ਰੱਖਦੇ ਮਹਿਫਲਾਂ ਵਿੱਚ ਨਾ ਬੈਠੇ ਅੱਕਦੇ ਤੂੰ ਅੱਲੜੇ ਨੀ ਰੇਂਜ ਪਾਲੇਂਗੀ ਨਾਟ ਗਿਆਰਾਂ ਜੱਟ ਨੇ ਰੱਖਦੇ ਗੱਲ ਕਰੂ ਤੇਰੀ ਕੈਚ ਰਕਾਨੇ ਮੱਤ ਨਹੀਂ ਹੋਣੀ ਮੈਚ ਰਕਾਨੇ ਵੈਲੀ ਤੇ ਅਸੀਂ ਦੇਸੀ ਵੱਜਦੇ ਵੱਖਰਾ ਸਾਡਾ ਬੈਚ ਰਕਾਨੇ ਚਟਿਆਲੇ ਦਾ ਜੋਨ ਹੋਰ ਨੀ ਗੀਤਾਂ ਵਿੱਚ ਕਰੀ ਗੌਰ ਕੁੜੇ ਸਾਡੀ ਯਾਰੀ ਰਾਸ ਨਹੀਂ ਆਉਣੀ ਹੋਵੇਂਗੀ ਤੂੰ ਬੋਰ ਕੁੜੇ ਹੋਵੇਂਗੀ ਤੂੰ ਬੋਰ ਕੁੜੇ ਬਿਲਕੁਲ ਇਹ ਪਿਆਰ ਜਿਹੜਾ ਹੈਗਾ ਉਹ ਪਿਆਰ ਜਿਹੜਾ ਹੈਗਾ ਉਹ ਬਿਲਕੁਲ ਹੋਣਾ ਚਾਹੀਦਾ ਠੀਕ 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 ਤੇ ਚਲੋ ਬਹੁਤ ਸੋਹਣਾ ਜਿਹੜਾ ਹੈਗਾ ਤੁਹਾਨੂੰ ਘਰ ਤੋਂ ਵੀ ਜਿਹੜਾ ਹੈਗਾ ਸਪੋਰਟ ਮਿਲ ਰਿਹਾ ਹੈਗਾ ਤੇ ਸੁਨੈਨਾ ਜੀ ਮੈਂ ਚਾਹੁੰਗਾ ਕਿ ਇੱਕ ਅੱਧਾ ਫਿਰ ਗੀਤ ਤੁਹਾਡੇ ਪੁਰਾਣੇ ਗੀਤਾਂ ਦੇ ਵਿੱਚੋਂ ਥੋੜਾ ਜਿਹਾ ਹੋ ਜਾਵੇ ਕਿਉਂਕਿ ਮੇਰਾ ਸਮਾਂ ਇੱਕ ਇਸ਼ਾਰੇ ਕਰ ਰਿਹਾ ਮੈਂ ਥੋੜੀ ਜਿਹੀ ਇੱਕ ਐਡ ਬ੍ਰੇਕ ਲਾਉਣੀ ਹਾਂਜੀ ਸਾਡੀ ਲਾਈਨ ਜਵਾਬ ਦੇਵੇ ਤੇ ਮੇਰੇ ਖਿਆਲ ਦੇ ਵਿੱਚ ਜੀਵਨ ਭਾਜੀ ਤੁਹਾਡੇ ਤੋਂ ਸ਼ੁਰੂ ਕਰਦੇ ਆਪਾਂ ਹਾਂਜੀ ਤੁਹਾਡੇ ਅਗਰ ਜੇ ਮੈਂ ਪੁੱਛੂਗਾ ਵੀ ਤੁਹਾਡੇ ਪਿੰਡ ਦਾ ਨਾਂ ਕੀ ਉਹ ਵੀ ਤੁਸੀਂ ਦੱਸ ਦੇਣਾ ਜ਼ਿਲ੍ਹੇ ਦਾ ਨਾਂ ਵੀ ਤੁਸੀਂ ਦੱਸ ਦੇਣਾ ਹੈਗਾ ਸਾਰਾ ਕੁਝ ਤੁਸੀਂ ਦੱਸ ਦੇਣਾ ਜਿਹੜਾ ਜਿਹੜਾ ਮੈਂ ਪੁੱਛੂਗਾ ਤੇ ਪਰ ਇੱਕ ਇੱਕ ਜਵਾਬ ਥੋੜਾ ਤੁਹਾਨੂੰ ਹਾਰਡ ਹੋ ਜਾਣਾ ਤੁਹਾਡੇ ਵਾਸਤੇ ਕਿਉਂਕਿ ਅਸੀਂ ਹੈਗੇ ਮਾਲਵੇ ਤੋਂ ਤੇ ਮਾਲਵੇ ਦੇ ਵਿੱਚ ਬਾਈ ਕਹਿੰਦੇ ਆ ਤੁਹਾਡਾ ਬਾਈ ਤੱਕ ਸਫ਼ਰ ਕਿੱਦਾਂ ਕਿੱਦਾਂ ਪਹੁੰਚਿਆ ਤੁਸੀਂ ਆਪਣੇ ਨਾਂ ਦੇ ਨਾਲ ਬਾਈ ਕਿਉਂ ਲਾਇਆ ਐਕਚੁਅਲੀ ਪਹਿਲਾਂ ਸਾਹਿਬ ਮੈਂ ਆਲ ਅਰਾਊਂਡਰ ਜਿਹਾ ਬੰਦਾ ਆ ਹਾਂਜੀ ਤੇ ਲੋਕ ਮਤਲਬ ਕਈ ਨਾਵਾਂ ਨਾਲ ਜਿਹੜਾ ਹੈਗਾ ਪੁਕਾਰਦੇ ਸੀਗੇ ਤੇ ਜਦੋਂ ਮੈਂ ਗਾਇਕੀ ਸ਼ੁਰੂ ਕਰਨ ਲੱਗਾ ਹਾਂਜੀ ਤੇ ਮੈਂ ਤੇ ਮੇਰੀ ਵਾਈਫ ਅਸੀਂ ਡਿਸਕਸ ਕਰਦੇ ਸੀ ਸਾਰਿਆਂ ਦੇ ਨਾਂ ਹੁੰਦੇ ਹਨਾ ਹਾਂਜੀ ਗਾਇਕੀ ਵਿੱਚ ਨਾਂ ਹੁੰਦਾ ਬੰਦਾ ਸਟੇਜ ਦਾ ਨਾਂ ਹੁੰਦਾ ਵਾ ਮੈਂ ਨਾਂ ਕੀ ਰੱਖਾਂ ਨਾ ਠੀਕ ਤੇ ਉਹ ਬੈਠੀ ਸੀ ਉਹ ਕਹਿੰਦੀ ਜਿਹੜੇ ਮੁੰਡੇ ਤੁਹਾਨੂੰ ਫੋਨ ਕਰਦੇ ਹੁੰਦੇ ਨਾ ਉਹ ਬਾਈ ਜੀ ਬਹੁਤ ਕਰਦੇ ਹੁੰਦੇ ਨਾ ਹਾਂਜੀ ਤੇ ਉਹ ਮੈਨੂੰ ਬਹੁਤ ਵਧੀਆ ਲੱਗਦਾ ਅੱਛਾ ਜੀ ਕੀ ਬਾਤ ਹੈ ਫਿਰ ਇਹ ਨਾਂ ਚੂਜ਼ ਕਰ ਲਿਆ ਠੀਕ ਹੈ ਠੀਕ ਹੈ ਮੈਂ ਫਿਰ ਇਹ ਜਾਨਕਿ ਉਹ ਲੋਕ ਬਾਈ ਜੀ ਕਹਿੰਦੇ ਸੀਗੇ ਜੀ ਠੀਕ ਹੈ ਚਲੋ ਵੈਰੀ ਗੁੱਡ ਸਰ ਜਾਂ ਬਾਈ ਜੀ ਕਹਿੰਦੇ ਉਹ ਫਿਰ ਸਕੋਟਲੈਂਡ ਦੇ ਵਿੱਚ ਇਸ ਵਕਤ ਜਿਹੜਾ ਹੈ ਪ੍ਰੋਗਰਾਮ ਨੂੰ ਸੁਣ ਰਹੇ ਸ਼ਾਇਦ ਤੁਹਾਡੇ ਪਿੰਡ ਦੇ ਹੀ ਨਿਕਲੋ ਕਿਸੇ ਨੇ ਵਿਆਹ ਕਰਾਉਣਾ ਹੋਵੇ ਖਾੜਾ ਲਾਉਣਾ ਹੋਵੇ ਕਿਸੇ ਦੇ ਮੰਗਣਾ ਕਰਾਉਣਾ ਹੋਵੇ ਉੱਥੇ ਤੁਹਾਨੂੰ ਸੱਦਣਾ ਹੋਵੇ
ਸੁਨੈਨਾ ਜੀ ਮਾਫੀ ਚਾਹੂੰਗਾ ਤੁਹਾਡਾ ਉਧਰ ਮੇਰੇ ਕੋਲ ਲਾਈਨ ਕੱਟ ਗਈ ਸੀਗੀ ਇਧਰੋਂ ਤੇ ਆਵਾਜ਼ ਬਿਲਕੁਲ ਸਹੀ ਆ ਰਹੀ ਹੈਗੀ ਇਸ ਤਰੀਕੇ ਦੇ ਨਾਲ ਵੀ ਪਹਿਲੀ ਵਾਰ ਆ ਵੀ ਤਰੀਕਾ ਵਰਤ ਕੇ ਦੇਖਿਆ ਹੈਗਾ ਤੇ ਤੁਸੀਂ ਤੁਸੀਂ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ ਕਿਉਂਕਿ ਜਦੋਂ ਖਾੜਾ ਲਾਉਣਾ ਹੋਇਆ ਸਾਡੇ ਛੜੇ ਬੰਦਿਆਂ ਨੇ ਸੋਰੀ ਜਿਹਨਾਂ ਦਾ ਵਿਆਹ ਨਹੀਂ ਹੋਇਆ ਹੈਗਾ ਤੇ ਉਹਨਾਂ ਨੇ ਫਿਰ ਤੁਹਾਨੂੰ ਵੀ ਨਾਲ ਸੱਦਣਾ ਨਾ ਫਿਰ ਇੰਡੀਆ ਤੋਂ ਕਿਹੜੀ ਜਗ੍ਹਾ ਤੁਸੀਂ ਫਗਵਾੜਾ ਤੋਂ ਬਿਲੋਂਗ ਕਰਦੀ ਹਾਂ ਲੇਕਿਨ ਮੈਂ ਕਾਫੀ ਟਾਈਮ ਤੋਂ ਹੁਣ ਨਵਾਂ ਸ਼ਹਿਰ ਤੋਂ ਹੀ ਰਹਿ ਰਹੀ ਹਾਂ ਠੀਕ ਹੈ ਜੀ ਤੇ ਕੀ ਬਾਤ ਹੈ ਨਵਾਂ ਸ਼ਹਿਰ ਤੋਂ ਨਾਲ ਹੀ ਪਿੰਡ ਪੈਂਦਾ ਗੁਲਾਮ ਅੱਛਾ ਜੀ ਠੀਕ ਹੈ ਜੀ ਹਾਂਜੀ ਮੈਂ ਉੱਥੋਂ ਬਿਲੋਂਗ ਕਰ ਰਹੀ ਹਾਂ ਬਿਲਕੁਲ ਬਿਲਕੁਲ ਆ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਸਾਡੇ ਡਾਇਰੈਕਟਰ ਸਾਹਿਬ ਉਹ ਵੀ ਨਵੇਂ ਸ਼ਹਿਰ ਦੇ ਨਵੇਂ ਸ਼ਹਿਰ ਦੀਆਂ ਸਿਫਤਾਂ ਬਹੁਤ ਕਰਦੇ ਨੇ ਪਰ ਮੈਂ ਕਰ ਨਹੀਂ ਦਿੰਦਾ ਉਹਨਾਂ ਨੂੰ ਉਹ ਕਹਿੰਦੇ ਨਵਾਂ ਸ਼ਹਿਰ ਵਧੀਆ ਮੈਂ ਕਹਿੰਦਾ ਮੋਗਾ ਵਧੀਆ ਚਲੋ ਐਨੀਵੇ ਬਹੁਤ ਬਹੁਤ ਸ਼ੁਕਰੀਆ ਤੇ ਪਹਿਲਾਂ ਆਪਾਂ ਨਵੇਂ ਗੀਤ ਬਾਰੇ ਗੱਲ ਕਰਦੇ ਜੀਵਨ ਬਾਈ ਜੀ ਆਪਾਂ ਤੁਹਾਡੇ ਕੋਲ ਹੋਰ ਗੀਤ ਵੀ ਸੁਣਾਂਗੇ ਤੇ ਮੈਂ ਚਾਹੁੰਦਾ ਵੀ ਜਿਹੜਾ ਆਹ ਗੀਤ ਤੁਹਾਡਾ ਜਿਹੜਾ ਨਵਾਂ ਆਇਆ ਹੈਗਾ ਇਹਦੇ ਦੋ ਦੋ ਬੋਲ ਜਿਹੜੇ ਹੈਗੇ ਉਹ ਆਵਾਜ਼ ਦੇ ਵਿੱਚ ਹੋ ਜਾਣ ਕਿਉਂਕਿ ਬੜੇ ਜ਼ਬਰਦਸਤ ਜਿਹੜੇ ਹੈਗਾ ਉਹ ਲਾਈਨ ਮਿਲੀ ਹੋਈ ਹੈਗੀ ਬਹੁਤ ਵਧੀਆ ਆਵਾਜ਼ ਆ ਰਹੀ ਹੈ ਚੜਿਆ ਸੀ ਜੋਵਨ ਜਵਾਨੀ ਜ਼ੋਰ ਤੇ ਵਾਹ ਜੀ ਵਾਹ ਜਿਹੜੀ ਨਾਚੀ ਕਿਤੇ ਡਾਂਸ ਫਲੋਰ ਦੇ ਉੱਤੇ ਚੜਿਆ ਸੀ ਜੋਵਨ ਜਵਾਨੀ ਜ਼ੋਰ ਤੇ ਪਟਿਆਲਾ ਜੁੱਤੀ ਕੱਦ ਮਿੱਤਲੇ ਨਾ ਸੂਟ ਪਟਿਆਲਾ ਜੁੱਤੀ ਕੱਦ ਮਿੱਤਲੇ ਨਾ ਉਹ ਮੇਰੇ ਲਈ ਬਣੀ ਆਇਓ ਸੱਚ ਭਾਬੀ ਏ ਹੋਰ ਇੱਥੇ ਕੱਲ ਤੂੰ ਚਲਾ ਕੇ ਵੇਖ ਲੈ ਜ਼ੋਰਦਾਰ ਤੇ ਮਾਨ ਤਾਲ ਰੱਖ ਪਾਕੇ ਨੀ ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ ਜ਼ੋਰਦਾਰ ਤੇ ਮਾਨ ਤਾਲ ਰੱਖ ਭਾਬੀਏ ਹਾਂਜੀ ਸੁਨੈਨਾ ਜੀ ਮਾੜਲੇ ਦੇ ਉਹ ਰੱਖਾਂ ਨੂੰ ਪੈ ਗਿਆੜੀ ਫਿਰ ਦਾ ਜਵਾਕਾ ਵਾਂਗੂ ਪੱਲਾ ਤੂੰ ਫੜੀ ਮਾੜਲੇ ਦੇ ਉਹ ਰੱਖਾਂ ਨੂੰ ਪੈ ਗਿਆੜੀ ਫਿਰ ਦਾ ਜਵਾਕਾ ਵਾਂਗੂ ਪੱਲਾ ਤੂੰ ਫੜੀ ਦਿਨ ਸੁਧ ਮੁਕੇ ਫਿਰ ਗੱਲ ਮੈਂ ਚਲਾਵਾਂ ਦਿਨ ਸੁਧ ਮੁਕੇ ਫਿਰ ਗੱਲ ਮੈਂ ਚਲਾਵਾਂ ਸੰਤੀ ਹੋਇਆ ਫਿਰ ਦਾ ਕਿਉਂ ਦੀ ਤੌਰ ਤੇ ਵਾਹ ਜੀ ਵਾਹ ਹੌਸਲਾ ਤਾਂ ਰੱਖੋ ਕਰੋ ਬੇਟੇ ਕਾਕਾ ਜੀ ਭਾਬੀ ਤੇਰੀ ਸ਼ਗਨ ਮਨਾਓ ਦਿਓਰ ਦੇ ਹੌਸਲਾ ਤਾਂ ਰੱਖੋ ਕਰੋ ਬੇਟੇ ਕਾਕਾ ਜੀ
ਬਾਬੀ ਤੇਰੀ ਸ਼ਗਨ ਮਨਾਉ ਦਿਓਰ ਦੇ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ, ਕਿਉਂਕਿ ਇੱਥੋਂ ਝਲਕ ਪੈਂਦੀ ਹੈਗੀ ਆ ਕਿਉਂਕਿ ਵਾਹ ਜੀ ਸੁਣਾਓ ਫਿਰ। ਹਾਂ ਹਾਂ, ਕੀ ਬਾਤ ਹੈ। ਵਾਹ ਜੀ ਵਾਹ। ਮੇਰੀ ਗੱਲ ਤੂੰ ਚਲਾ ਕੇ ਵੇਖ ਲੈ, ਦਿਓਰ ਦਾ ਤੇ ਮਾਣ ਤਾਣ ਰੱਖ ਭਾਬੀ ਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਦਿਓਰ ਦਾ ਤੇ ਮਾਣ ਤਾਣ ਰੱਖ ਭਾਬੀ ਏ। ਕਿਆ ਬਾਤ ਆ ਜੀ। ਤੂੰ ਦਰਾਣੀ ਸਕੇ ਚਾਚੇ ਦੀ ਕੁੜੀ, ਦਿਓਰ ਚੰਡੀਗੜ੍ਹ ਤੋਂ ਐ ਬੀ ਐਡ ਕਰੀ। ਕਿਵੇਂ ਤੂੰ ਦਰਾਣੀ ਸਕੇ ਚਾਚੇ ਦੀ ਕੁੜੀ, ਦਿਓਰ ਚੰਡੀਗੜ੍ਹ ਤੋਂ ਐ ਬੀ ਐਡ ਕਰੀ। ਘਰ ਵਾਲੀ ਗੱਲ ਕਰ ਫਿਕਰ ਕੋਈ ਨਾ, ਘਰ ਵਾਲੀ ਗੱਲ ਕਰ ਫਿਕਰ ਕੋਈ ਨਾ, ਗੱਲ ਮੇਰੇ ਉੱਤੇ ਦਿਓਰਾ ਕਰੀ ਗੌਰ ਵੇ। ਕਿਆ ਬਾਤ ਹੈ। ਲਤਾ ਰੱਖੋ ਕਰੋ ਬੇਟੇ ਕਾਕਾ ਜੀ, ਭਾਬੀ ਤੇਰੀ ਸ਼ਗਨ ਮਨਾਉ ਦਿਓਰ ਦੇ। ਹੌਸਲਾ ਤਾਂ ਰੱਖੋ ਕਰੋ ਬੇਟੇ ਕਾਕਾ ਜੀ, ਭਾਬੀ ਤੇਰੀ ਸ਼ਗਨ ਮਨਾਉ ਦਿਓਰ ਦੇ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਚਲੋ ਬਹੁਤ ਸੋਹਣਾ, ਕਿਆ ਬਾਤ ਹੈ। ਬਹਿ ਜਾ ਬਹਿ ਜਾ। ਪੜ੍ਹੀ ਲਿਖੀ ਭਾਬੀਏ ਜਾਂ ਅਨਪੜ੍ਹ ਹੋਵੇ, ਚਾਰ ਕਿਸੇ ਦਾ ਬਸ ਭਾਬੀਏ। ਹਰੀ ਦੀ ਗੱਲ ਤੂੰ ਚਲਾ ਕੇ ਵੇਖ ਲੈ, ਦਿਓਰ ਦਾ ਤੇ ਮਾਣ ਤਾਣ ਰੱਖ ਭਾਬੀਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਦਿਓਰ ਦਾ ਤੇ ਮਾਣ ਤਾਣ ਰੱਖ ਭਾਬੀ ਜੀ। ਜਿਹੜੀ ਨੱਚਦੀ ਸੀ ਡਾਂਸ ਫਲੋਰ ਦੇ ਉੱਤੇ, ਜਿਹੜੇ ਅਸੀਂ ਜੋਵਨ ਜਵਾਨੀ ਜ਼ੋਰ ਤੇ, ਜਿਹੜੀ ਨੱਚਦੀ ਸੀ ਡਾਂਸ ਫਲੋਰ ਦੇ ਉੱਤੇ, ਜਿਹੜੇ ਅਸੀਂ ਜੋਵਨ ਜਵਾਨੀ ਜ਼ੋਰ ਤੇ। ਸੂਟ ਪਟਿਆਲਾ ਜੁੱਤੀ ਕੱਟ ਨੀਚ ਲੈਣਾ, ਸੂਟ ਪਟਿਆਲਾ ਜੁੱਤੀ ਕੱਟ ਨੀਚ ਲੈਣਾ, ਉਹ ਮੇਰੇ ਲਈ ਬਣੀਆਂ ਇਹੋ ਸੱਚ ਪਾਤੀ ਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਜੋ ਸੱਚ ਮਾਣ ਤਾਣ ਰੱਖ ਭਾਬੀਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਜੋ ਸੱਚ ਮਾਣ ਤਾਣ ਰੱਖ ਭਾਬੀਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਜੋ ਸੱਚ ਮਾਣ ਤਾਣ ਰੱਖ ਭਾਬੀਏ। ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ, ਜੋ ਸੱਚ ਮਾਣ ਤਾਣ ਰੱਖ ਭਾਬੀਏ। ਕਰ
ਉਹਦੇ ਕੋਲੋਂ ਜੋਬ ਹੈ ਕਰਾਉਣੀ ਨਾ ਹੀ ਬੱਚਿਆਂ ਦੀ ਆਪਾਂ ਟਿਊਸ਼ਨ ਰਖਾਉਣੀ ਆਪਾਂ ਕਿਹੜੀ ਉਹਦੇ ਕੋਲੋਂ ਜੋਬ ਹੈ ਕਰਾਉਣੀ ਨਾ ਹੀ ਬੱਚਿਆਂ ਦੀ ਆਪਾਂ ਟਿਊਸ਼ਨ ਰਖਾਉਣੀ ਪੜ੍ਹੀ ਲਿਖੀ ਪਾਦੀਏ ਜਾਂ ਅਨਪੜ੍ਹ ਹੋਵੇ ਪੜ੍ਹੀ ਲਿਖੀ ਪਾਦੀਏ ਜਾਂ ਅਨਪੜ੍ਹ ਹੋਵੇ ਯਾਰ ਉੱਤੇ ਕਿਸੇ ਦਾ ਨਾ ਬਸ ਪਾਉਂਦੀ ਏ ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ ਚੋਦਾ ਤੇ ਮਾਣ ਤਾਣ ਰੱਖ ਭਾਬੀ ਏ ਰਿਸ਼ਤੇ ਦੀ ਗੱਲ ਤੂੰ ਚਲਾ ਕੇ ਵੇਖ ਲੈ ਚੋਦਾ ਤੇ ਮਾਣ ਤਾਣ ਰੱਖ ਭਾਬੀ ਏ ਲਓ ਜੀ ਬਹੁਤ ਬਹੁਤ ਵਧੀਆ ਬਹੁਤ ਵਧੀਆ ਹੁਣ ਜੀਵਨ ਭਾਜੀ ਕਿਆ ਬਾਤ ਹੈ ਅੱਜ ਬੜਾ ਮਜ਼ਾ ਆ ਰਿਹਾ ਹੈਗਾ ਔਰ ਜ਼ਬਰਦਸਤ ਜਿਹੜਾ ਹੈਗਾ ਉਹ ਆਪਣਾ ਕੀ ਕਹਿੰਦੇ ਆ ਤੁਹਾਡੀ ਗਾਇਕੀ ਦਾ ਮਿਲਾਪ ਵੀ ਬੜਾ ਜ਼ਬਰਦਸਤ ਹੋਇਆ ਹੈਗਾ ਤੇ ਭੱਲੇ ਦੇ ਪ੍ਰੋਗਰਾਮ ਦੇ ਵਿੱਚ ਕੌਲ ਵੀ ਪਹਿਲੀ ਵਾਰ ਬੜੇ ਮਿਲਾਪ ਨਾਲ ਹੋਈ ਹੈਗੀ ਆ ਨਹੀਂ ਤਾਂ ਹੁਣ ਕਈ ਵਾਰ ਜਿਹੜਾ ਹੈਗਾ ਉਹ ਸਿਸਟਮ ਜਿਹੜਾ ਹੈਗਾ ਉਹ ਧੋਖਾ ਦੇ ਜਾਂਦਾ ਚਲੋ ਇਹ ਨਹੀਂ ਨਵੇਂ ਨਵੀਆਂ ਤਕਨੀਕਾਂ ਨਵੇਂ ਨਵੇਂ ਗੱਲਬਾਤ ਜਿੱਦਾਂ ਕੱਲ੍ਹ ਬਿੰਦਰ ਭੋਗਪੁਰੀ ਸਾਹਿਬ ਹੋਣਾ ਦਾ ਪ੍ਰੋਗਰਾਮ ਸੀ ਉਹਨਾਂ ਨੇ ਕਿਹਾ ਸੀ ਵੀ ਬਦਲਾਓ ਦੇ ਨਾਲ ਹੀ ਬਦਲਾਓ ਆਉਂਦਾ ਹੈਗਾ ਜੇ ਬਦਲਾਅ ਨਾ ਹੋਵੇ ਤਾਂ ਇੱਕ ਥਾਂ ਦੇ ਵਿੱਚ ਚੀਜ਼ ਖੜ ਜਾਵੇ ਪਾਣੀ ਇੱਕ ਥਾਂ ਖੜਿਆ ਜਿਹੜਾ ਹੈਗਾ ਉਹ ਸਿਮਲ ਮਾਰ ਜਾਂਦਾ ਹੈਗਾ ਜਦੋਂ ਬਦਲਾਅ ਹੁੰਦਾ ਹੈਗਾ ਤਾਂ ਉਦੋਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਦਲਾਅ ਹੁੰਦਾ ਰਹਿੰਦਾ ਹੈਗਾ ਅਤੇ ਜਿਵੇਂ ਭਾਅ ਜੀ ਤੁਹਾਡੀ ਗਾਇਕੀ ਦੇ ਨਾਲ ਨਾਲ ਜਿਹੜਾ ਮੈਨੂੰ ਆਲੂ ਗੰਢੇ ਵੀ ਵੇਚਣੇ ਪੈਂਦੇ ਆ ਠੀਕ ਨਹੀਂ ਸੋ ਇਸ ਕਰਕੇ ਸਮਾਂ ਇਸ਼ਾਰੇ ਕਰ ਰਿਹਾ ਹੈਗਾ ਕਿ ਮੈਂ ਥੋੜ੍ਹੀ ਜਿਹੀ ਪਹਿਲਾਂ ਸਬਜ਼ੀ ਵੇਚ ਲਾਂ ਆਪਾਂ ਐਡ ਬ੍ਰੇਕ ਲਾਵਾਂਗੇ ਅਤੇ ਐਡ ਬ੍ਰੇਕ ਦੇ ਦੂਸਰੇ ਹਿੱਸੇ ਦੇ ਵਿੱਚ ਥੋੜ੍ਹੀਆਂ ਹੀ ਗੱਲਾਂ ਬਾਤਾਂ ਆਪਾਂ ਹੋਰ ਕਰਾਂਗੇ ਅਤੇ ਫਿਰ ਆਪਾਂ ਲਵਾਂਗੇ ਤੁਹਾਡੇ ਕੋਲੋਂ ਇਜਾਜ਼ਤ ਅਤੇ ਤੁਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਹੋਲਡ ਰੱਖਣਾ ਠੀਕ ਹੈ ਜੀ ਦੂਸਰੇ ਹਿੱਸੇ ਦੇ ਵਿੱਚ ਆਪਣਾ ਕਦਮ ਰੱਖ ਲਿਆ ਹੈਗਾ ਸੋ 1:04 ਹੁੰਦੇ ਜਾ ਰਹੇ ਨੇ ਆਪਣਾ ਪੰਜਾਬ ਪ੍ਰੋਗਰਾਮ ਤੁਹਾਡੇ ਨਾਲ ਚੱਲ ਰਿਹਾ ਹੈਗਾ ਸੋ ਇਸ ਵਕਤ ਸਾਡੇ ਨਾਲ ਲਾਈਨ 'ਤੇ ਨੇ ਜੀਵਨ ਬਾਈ ਜੀ ਕੈਨੇਡਾ ਤੋਂ ਔਰ ਸੁਨੈਨਾ ਨੂਰ ਜੀ ਇੰਡੀਆ ਤੋਂ ਜੁੜੇ ਹੋਏ ਨੇ ਸੋ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਉਹਨਾਂ ਦੇ ਨਵੇਂ ਗਾਣੇ ਦੀ ਅਤੇ ਪਰ ਬਹੁਤ ਸਾਰੇ ਮੈਸੇਜ ਜਿਹੜੇ ਹੈਗੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਨੇ ਹੈਗੇ ਜਿਨ੍ਹਾਂ ਦੇ ਵਿੱਚੋਂ ਸਾਡੇ ਮੋਹਨ ਸਿੰਘ ਭਾਅ ਜੀ ਉਹ ਵੈਰੀ ਨਾਈਸ ਕਹਿ ਰਹੇ ਨੇ ਆਪਣੇ ਪ੍ਰੋਗਰਾਮ ਸੁਣ ਰਹੇ ਨੇ ਅਤੇ ਉਹਨਾਂ ਨੂੰ ਪਿਆਰ ਅਤੇ ਮੁਹੱਬਤ ਭਰੀ ਸਤਿ ਸ਼੍ਰੀ ਅਕਾਲ ਔਰ ਕਮਲਜੀਤ ਸਿੰਘ ਜੀ ਭੋਲਾ ਉਹ ਵੀ ਸੁਣ ਰਹੇ ਨੇ ਕਹਿੰਦੇ ਜੀ ਹਾਜ਼ਰ ਹੋ ਚੁੱਕੇ ਹਾਂ ਬਹੁਤ ਬਹੁਤ ਸ਼ੁਕਰੀਆ ਜੀ ਪਰ ਹਾਜ਼ਰੀ ਤੁਹਾਡੀ ਬਿਲਕੁਲ ਲੇਟ ਲੱਗੀ ਹੈਗੀ ਆ ਜਿਸ ਤਰ੍ਹਾਂ ਸਕੂਲ ਦੇ ਵਿੱਚ ਬੱਚਾ ਜਿਹੜਾ ਹੈਗਾ ਉਹ ਲੇਟ ਹਰ ਰੋਜ਼ ਜਾਂਦਾ ਹੈਗਾ ਅਤੇ ਹਰ ਰੋਜ਼ ਨਵੇਂ ਤੋਂ ਨਵਾਂ ਬਹਾਨਾ ਜਿਹੜਾ ਹੈਗਾ ਉਹ ਘੜਦਾ ਹੈਗਾ ਸੋ ਅੱਜ ਤੁਸੀਂ ਫਿਰ ਬਹਾਨਾ ਘੜਿਆ ਹੈਗਾ ਸੋ ਅਗਲੇ ਹਫ਼ਤੇ ਲੇਟ ਨਹੀਂ ਹੋਣਾ ਹੈਗਾ ਅਤੇ ਨਹੀਂ ਤਾਂ ਤੁਹਾਡੀ ਗੈਰ ਹਾਜ਼ਰੀ ਪੱਕੀ ਹੋ ਜਾਣੀ ਪ੍ਰੋਗਰਾਮ ਦੇ ਵਿੱਚ ਅਤੇ ਪਰ ਬਹੁਤ ਬਹੁਤ ਸ਼ੁਕਰੀਆ ਇਸ ਤੋਂ ਬਾਅਦ ਪੰਮਾ ਦੋ ਵਾਰੀ ਭਾਅ ਜੀ ਇੱਕ ਵਾਰੀ ਲਿਖਿਆ ਗਲਤ ਲਿਖਿਆ ਹੋਇਆ ਸੀ ਤੁਸੀਂ ਵਾਰ ਵਾਰ ਪੰਮਾ ਲਿਖਿਆ ਪਰ ਫਿਰ ਵੀ ਪਿਆਰ ਅਤੇ ਮੁਹੱਬਤ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਆਪਣੇ ਪੰਜਾਬ ਪ੍ਰੋਗਰਾਮ ਦੇ ਵਿੱਚ ਅਤੇ ਸਾਡੇ ਸੁਖਵੀਰ ਸਿੰਘ ਜੀ ਸੁਣ ਰਹੇ ਨੇ ਇੰਡੀਆ ਤੋਂ ਅਤੇ ਉਹਨਾਂ ਨੇ ਕਿਹਾ ਰਹੇ ਜੀ ਵੈਲਕਮ ਮੋਹਨ ਸਿੰਘ ਜੀ ਲਓ ਜੀ ਭੱਲੇ ਨੂੰ ਚਾਚੇ ਨੂੰ ਵੈਲਕਮ ਨਾ ਕਹੀ ਮੋਹਨ ਸਿੰਘ ਜੀ ਨੂੰ ਵੈਲਕਮ ਜ਼ਰੂਰ ਕਹਿੰਦਾ ਚਲੋ ਬਹੁਤ ਬਹੁਤ ਸ਼ੁਕਰੀਆ ਸੁਖਵੀਰ ਤੁਸੀਂ ਇੰਡੀਆ ਤੋਂ ਸੁਣ ਰਹੇ ਹੋ ਆਪਣੇ ਪੰਜਾਬ ਪ੍ਰੋਗਰਾਮ ਨੂੰ ਅਤੇ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਚੱਲ ਰਹੀਆਂ ਅਤੇ ਨਾਲ ਦੀ ਨਾਲ ਇੱਕ ਛੋਟਾ ਜਿਹਾ ਮੈਸੇਜ ਹੈਗਾ ਮੈਨੇਜਮੈਂਟ ਦੀ ਟੀਮ ਵੱਲੋਂ ਵੀ ਔਰ ਸਾਰੇ ਸੁਣਨ ਵਾਲਿਆਂ ਨੂੰ NHS ਵੱਲੋਂ ਕਿ ਜਿਹੜੇ ਕੋਵਿਡ ਦੇ ਟੀਕੇ ਲੱਗ ਰਹੇ ਹੈਗੇ ਆ ਕੋਰੋਨਾ ਵਾਇਰਸ ਦੇ ਉਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਵੀ ਲੈਟਰ ਆ ਰਹੇ ਹੈਗੇ ਆ ਅਤੇ ਉਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਜ਼ਰੂਰ ਲਗਵਾ ਕੇ ਆਇਓ ਕਿਉਂਕਿ ਧੜਾ ਧੜ ਜਿਹੜੇ ਹੈਗੇ ਉਹ ਸਾਡੇ UK ਦੇ ਵਿੱਚ ਟੀਕੇ ਲੱਗ ਰਹੇ ਆ ਅਤੇ ਜਿਹਦਾ ਕਾਰਨ ਹੈਗਾ ਕਿ ਬਹੁਤ ਜਲਦ ਅਸੀਂ ਇਸ ਬਿਮਾਰੀ ਤੋਂ ਛੁਟਕਾਰਾ ਪਾ ਕੇ ਫਿਰ ਆਮ ਵਰਗੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਵੇਗੀ ਅਤੇ April ਦੇ ਵਿੱਚ ਆਪਣੇ ਸ਼ੁਰੂ ਹੋਣ ਜਾ ਖੁੱਲ੍ਹਣ ਜਾ ਰਹੇ ਹੈਗੇ ਆ ਸਾਰੇ ਪੱਬ ਕਲੱਬ ਵਗੈਰਾ ਅਤੇ ਅਗਰ ਤੁਸੀਂ ਚਾਹੁੰਦੇ ਹੋ ਕਿ ਦੁਬਾਰਾ ਫਿਰ ਜਿਹੜਾ ਹੈਗਾ ਉਹ ਪੱਬ ਦੇ ਵਿੱਚ ਜਾ ਕੇ ਬੈਠਿਆ ਜਾਵੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਂ ਘਰਾਂ ਦੇ ਵਿੱਚ ਫਿਰ ਅਸੀਂ ਆਪਣੀਆਂ ਫੈਮਿਲੀਆਂ ਦੇ ਨਾਲ ਬੈਠ ਸਕੀਏ ਅਤੇ ਫਿਰ ਜਿਹੜੇ ਵੀ ਟੀਕੇ ਦਾ ਜਦੋਂ ਸੱਦਾ ਆਉਂਦਾ ਹੈਗਾ ਉਹ ਜ਼ਰੂਰ ਲਾਇਓ ਸਾਈਡ ਇਫੈਕਟ ਜਿਹੜਾ ਹੈਗਾ ਉਹ ਕੋਈ ਨਹੀਂ ਹੈਗਾ ਇਸ ਟੀਕੇ ਦਾ ਮੈਂ ਆਪ ਖੁਦ ਪਿਛਲੇ ਹਫ਼ਤੇ ਲਵਾ ਕੇ ਆਇਆ ਹੈਗਾ ਅਤੇ ਤੁਹਾਨੂੰ ਮਾੜਾ ਮੋਟਾ ਬੁਖਾਰ ਜ਼ਰੂਰ ਹੁੰਦਾ ਹੈਗਾ ਅਤੇ ਜਾਂ ਤੁਹਾਡਾ ਸਿਰ
ਸਿਰ ਦਰਦ ਹੋ ਸਕਦਾ ਹੈ ਪਰ ਉਹ ਵੀ ਸਿਰਫ ਤੇ ਸਿਰਫ 24 ਘੰਟੇ ਵਾਸਤੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਫਿਰ ਜਿਹੜਾ ਹੈਗਾ 9/9 ਹੋ ਜਾਂਦੇ ਹੈਗੇ ਇਹਦਾ ਮਤਲਬ ਵੀ ਤੁਹਾਨੂੰ ਇੱਕ ਬੁਲਟ ਪਰੂਫ ਜੈਕਟ ਜਿਹੜੀ ਹੈਗੀ ਉਹ ਦਿੱਤੀ ਜਾਂਦੀ ਹੈਗੀ ਕਰੋਨਾ ਤੋਂ ਬਚਣ ਵਾਸਤੇ ਉਸ ਜੈਕਟ ਜ਼ਰੂਰ ਪਾ ਕੇ ਆਉਣੀ ਪਰ ਇੱਦਾਂ ਯਾਦ ਰੱਖਣਾ ਜੇਕਰ ਐਨਕਾਂ ਲੱਗ ਜਾਂਦੇ ਹੋ ਤਾਂ ਐਨਕਾਂ ਭੁੱਲ ਕੇ ਨਹੀਂ ਆਉਣੀਆਂ ਉੱਥੇ ਕਹਿੰਦੇ ਕੋਈ ਬੰਦਾ ਕੋਵਿਡ ਦਾ ਟੀਕਾ ਲਾਉਣ ਵਾਸਤੇ ਗਿਆ ਅਤੇ ਉੱਥੋਂ ਜਦੋਂ ਘਰ ਪਹੁੰਚਿਆ ਤਾਂ ਉਹਦਾ ਯਾਰ ਦੋਸਤ ਪਤਾ ਲੈਣ ਚੱਲ ਗਿਆ ਤੇ ਉਹ ਜਾ ਕੇ ਉਹਨੂੰ ਕਹਿੰਦਾ ਕਿੱਦਾਂ ਵੀ ਟੀਕਾ ਲਵਾਇਆ ਕਹਿੰਦਾ ਹਾਂ ਟੀਕਾ ਲਓ ਕਹਿੰਦਾ ਕੋਈ ਇਫੈਕਟ ਤਾਂ ਨਹੀਂ ਹੋਇਆ ਕੋਈ ਕਹਿੰਦਾ ਨਾ ਯਾਰ ਇਫੈਕਟ ਤਾਂ ਕੋਈ ਨਹੀਂ ਹੋਇਆ ਪਰ ਜਦੋਂ ਤੋਂ ਮੇਰੇ ਟੀਕਾ ਲੱਗਾ ਨਾ ਮੈਨੂੰ ਧੁੰਦਲਾ ਦਿਸਣ ਲੱਗ ਗਿਆ ਕਹਿੰਦਾ ਅੱਛਾ ਉਹ ਤੂੰ ਉੱਥੇ ਡਾਕਟਰ ਨੂੰ ਦੱਸਣਾ ਸੀਗਾ ਕਹਿੰਦਾ ਜੀ ਡਾਕਟਰ ਨੂੰ ਮੈਂ ਕਦੋਂ ਦੱਸਣਾ ਸੀ ਮੈਂ ਕਿਹਾ ਚੱਲ ਉੱਦਾਂ ਹੀ ਹੋਣਾ ਵੈਸੇ ਹੀ ਬੈਠਾ ਉੱਠਿਆ ਸ਼ਾਇਦ ਚੱਕਰ ਚੁੱਕਰ ਜਿਹਾ ਆ ਗਿਆ ਹੋਵੇ ਕਹਿੰਦਾ ਹੁਣ ਕਹਿੰਦਾ ਹਲੇ ਵੀ ਧੁੰਦਲਾ ਦੀਂਦਾ ਹਲੇ ਵੀ ਧੁੰਦਲਾ ਧੁੰਦਲਾ ਕਹਿੰਦਾ ਗੱਡੀ ਕੌਣ ਚਲਾ ਕੇ ਲਿਆ ਕਹਿੰਦਾ ਗੱਡੀ ਤਾਂ ਮੇਰਾ ਯਾਰ ਦੋਸਤੀ ਨਾਲ ਗਿਆ ਉਹਦੇ ਨਾਲ ਮੈਂ ਗਿਆ ਸੀ ਤੇ ਧੁੰਦਲਾ ਧੁੰਦਲਾ ਜਿਹਾ ਦਿਸੀ ਜਾਂਦਾ ਤੇ ਉਦੋਂ ਨੂੰ ਉਹਦੇ ਘਰ ਵਾਲੀ ਆ ਗਈ ਚਾਹ ਦਾ ਕੱਪ ਲੈ ਕੇ ਕਹਿੰਦੀ ਭਾਜੀ ਲਓ ਚਾਹ ਪੀਓ ਕਹਿੰਦਾ ਭਾਬੀ ਜੀ ਛੇਤੀ ਦੇਣੇ ਐਂਬੂਲੈਂਸ ਨੂੰ ਬੁਲਾਓ ਤੁਹਾਡੇ ਘਰ ਵਾਲੇ ਦੇ ਟੀਕਾ ਲੱਗਿਆ ਤਾਂ ਧੁੰਦਲਾ ਧੁੰਦਲਾ ਦਿਸਦਾ ਕਹਿੰਦੀ ਮਰ ਜਾਣੇ ਨੂੰ ਧੁੰਦਲਾ ਨਹੀਂ ਦੀਦਾ ਇਹ ਜਿੱਥੇ ਟੀਕਾ ਲਾਉਣ ਗਿਆ ਸੀ ਉੱਥੇ ਆਪਦੀਆਂ ਐਨਕਾਂ ਭੁੱਲਿਆ ਆ ਸੋ ਇਹ ਕਰਕੇ ਟੀਕੇ ਨਾਲ ਤੁਹਾਨੂੰ ਕੁਛ ਨਹੀਂ ਹੁੰਦਾ ਅਗਰ ਐਨਕਾਂ ਭੁੱਲ ਕੇ ਆਉਂਗੇ ਤਾਂ ਧੁੰਦਲਾ ਜ਼ਰੂਰ ਦਿਸੇਗਾ ਸੋ ਉਸ ਗੱਲ ਵਾਲੇ ਬਾਰੇ ਧਿਆਨ ਜਿਹੜਾ ਹੈਗਾ ਉਹ ਜ਼ਰੂਰ ਰੱਖਣਾ ਲਓ ਜੀ ਭੱਲਾ ਜੀ ਉਹ ਤੁਸੀਂ ਆਪਣੀਆਂ ਛੇੜ ਕੇ ਬੈਠ ਗਏ ਹੋ ਅਤੇ ਗਾਰਡਨ ਫਿਸ਼ ਵਾਲਾ ਧਿਆਨ ਕਿਹਨੇ ਰੱਖਣਾ ਹੈਗਾ ਔਰ ਨਾਲ ਦੀ ਨਾਲ ਜੀਵਨ ਭਾਜੀ ਹੁਣਾਂ ਨੂੰ ਵੀ ਆਪਾਂ ਲਾਈਨ 'ਤੇ ਲਿਆ ਹੋਇਆ ਹੈਗਾ ਸੋ ਉਹਨਾਂ ਨਾਲ ਆਪਣੀ ਗੱਲਬਾਤ ਕਰਨੀ ਹੈਗੀ ਆ ਸੋ ਸਾਗ ਪਾਲਕ ਧਨੀਆਂ ਦੀਆਂ ਗੁੱਟੀਆਂ ਇੱਕ ਪਾਉਣ ਦੀਆਂ ਤੁਹਾਨੂੰ 120 ਦੀਆਂ ਮਿਲਣਗੀਆਂ ਦੋ ਬਦਾਮ ਖਾਣ ਦੇ ਸ਼ੌਕੀਨੋਂ ਦੋ ਪੈਕਟ ਮਿਲਣਗੇ 700 ਗ੍ਰਾਮ ਦੇ 10 ਪਾਉਣਾਂ ਦੇ ਔਰ ਸਾਬਤਾ ਧਨੀਆ ਸਾਬਤਾ ਜੀਰਾ ਦੋ ਪੈਕਟ 700 ਗ੍ਰਾਮ ਦੇ ਦੋ ਮਿਲਣਗੇ 5 ਪਾਉਣਾਂ ਦੇ ਰੈੱਡ ਰੈਂਟਲ ਦਾਲ 2 ਕਿਲੋ ਦਾ ਪੈਕਟ ਦੋ 5 ਪਾਉਣਾਂ ਦੇ ਮਿਲਣਗੇ ਅਤੇ ਇਹਦੇ ਨਾਲ ਨਾਲ ਬਲੈਕ ਪੇਪਰ ਜਿਹੜਾ ਹੈਗਾ ਹੋਲ ਬਲੈਕ ਪੇਪਰ ਉਹ ਵੀ ਤੁਹਾਨੂੰ 700 ਗ੍ਰਾਮ ਦਾ ਪੈਕਟ ਦੋ ਮਿਲਣਗੇ 10 ਪਾਉਣਾਂ ਦੇ ਕੁਝ ਕੁ ਔਫਰਾਂ ਮੇਰੇ ਤੱਕ ਹਰ ਹਫ਼ਤੇ ਆਉਂਦੀਆਂ ਨੇ ਬਾਕੀ ਦੀਆਂ ਔਫਰਾਂ ਤੁਸੀਂ ਇਨਡੋਰ ਜਾਓਗੇ ਔਫਰਾਂ ਹੀ ਔਫਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਮਿਲਣਗੀਆਂ ਅਤੇ ਲਓ ਫਿਰ ਆਪਾਂ ਥੋੜ੍ਹੀ ਜਿਹੀ ਗੱਲਬਾਤ ਹੋਰ ਕਰਦੇ ਹਾਂ ਸਾਡੇ ਜੀਵਨ ਬਾਈ ਜੀ ਹੋਣਾਂ ਦੇ ਨਾਲ ਜਿਸ ਤਰ੍ਹਾਂ ਉਹਨਾਂ ਦੀ ਆਪਾਂ ਗੀਤ ਬਾਰੇ ਗੱਲ ਆਲਰੇਡੀ ਕਰ ਚੁੱਕੇ ਹਾਂ ਗੀਤ ਵੀ ਤੁਹਾਨੂੰ ਆਲਰੇਡੀ ਸੁਣਾ ਦਿੱਤਾ ਹੈਗਾ ਪਰ ਹੁਣ ਜਦੋਂ ਕਿਤੇ ਕਲਾਕਾਰ ਹੱਥ ਹੇਠਾਂ ਆਇਆ ਹੋਵੇ ਅਤੇ ਉਦੋਂ ਫਿਰ ਉਹਦੇ ਕੋਲ 2-4 ਗਾਣੇ ਸੁਣ ਲੈਣੇ ਚਾਹੀਦੇ ਆ ਕਿਉਂਕਿ ਜਿਸ ਤਰ੍ਹਾਂ ਭੱਲਾ ਤੁਹਾਨੂੰ ਆਪਣੀਆਂ ਗੱਲਾਂ ਬਾਤਾਂ ਦਾ ਸੁਣਾਉਂਦਾ ਹੀ ਰਹਿੰਦਾ ਹੈਗਾ ਠੀਕ ਨਹੀਂ ਸੋ ਇਸ ਕਰਕੇ ਉਹਨਾਂ ਦੇ ਨਾਲ ਗੱਲਬਾਤ ਆਪਾਂ ਹੋਰ ਕਰਦੇ ਹਾਂ ਸੋ ਜੀਵਨ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਇੰਗਲੈਂਡ ਨਾ ਆਏ ਤੇ ਉਦੋਂ ਭਾਬੀ ਜੀ ਨੇ ਇਹੀ ਤੁਹਾਨੂੰ ਕਹਿਣਾ ਵੀ 2 ਕਿਲੋ ਗੰਢੇ ਲੈ ਕੇ ਆਏ ਉੱਥੋਂ ਸੋ ਉਹ ਤੁਹਾਨੂੰ ਇੱਥੋਂ ਲੈ ਕੇ ਭੇਜੂਗਾ ਮੈਂ ਠੀਕ ਹੈ ਜੀ ਅੱਛਾ ਜੀ ਵਾਹ ਜੀ ਕਵਾਂ ਕਿਆ ਬਾਤ ਆ ਸਤਿ ਸ਼੍ਰੀ ਅਕਾਲ ਉਹਨਾਂ ਨੂੰ ਵੀ ਪਿਆਰ ਅਤੇ ਮੁਹੱਬਤ ਭਰੀ ਔਰ ਮੇਰੇ ਖਿਆਲ ਦੇ ਵਿੱਚ ਅੱਜ ਤੁਹਾਡੇ ਯਾਰ ਦੋਸਤ ਆਪਣੇ ਸੀਰਾ ਭਾਅ ਜੀ ਮੈਂ ਨਾਮ ਉਹਨਾਂ ਦਾ ਭੁੱਲ ਗਿਆ ਉਹਨਾਂ ਦਾ ਮੇਰੇ ਖਿਆਲ 'ਚ ਅੱਜ ਮੈਰਿਜ ਐਨਵਰਸਰੀ ਵੀ ਆ ਜਿੰਦਰ ਹਾਂ ਜਿੰਦਰ ਭਾਅ ਜੀ ਉਹਨਾਂ ਦੀ ਮੈਰਿਜ ਐਨਵਰਸਰੀ ਵੀ ਆ ਅਤੇ ਉਹਨਾਂ ਉਹ ਵੀ ਸ਼ਾਇਦ ਇਸ ਵਕਤ ਸੁਣ ਰਹੇ ਆ ਸੋ ਉਹਨਾਂ ਨੂੰ ਵੀ ਮੈਰਿਜ ਐਨਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਜਿੰਨੇ ਸੱਜਣ ਸਾਡੇ ਹੋਰ ਵੀ ਆਵਾਜ਼ ਆਪਾਂ ਨੂੰ ਸੁਣਨ ਵਾਲੇ ਜਿਨ੍ਹਾਂ ਦੇ ਜਨਮ ਦਿਨ ਆ ਮੈਰਿਜ ਐਨਵਰਸਰੀ ਸਾਰਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਮੁਬਾਰਕਾਂ ਸੋ ਜੀਵਨ ਭਾਅ ਜੀ ਗੀਤ ਵਾਲੇ ਪਾਸੇ ਆਪਾਂ ਜਿਹੜਾ ਹੈਗਾ ਉਹ ਤੁਹਾਡੇ ਜ਼ਿਕਰ ਕਰ ਦਿੱਤਾ ਵੈਸੇ ਵੀ ਮੈਂ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਵੀ ਬਹੁਤ ਰੌਲਾ ਪਾਉਣਾ ਇਸ ਗੀਤ ਬਾਰੇ ਵੀਡੀਓ ਬਾਰੇ ਵੀ ਦੱਸ ਦਿੱਤਾ ਸਾਡੇ ਸੁਣਨ ਵਾਲਿਆਂ ਨੂੰ ਜ਼ਰੂਰ ਸੁਣਨ ਪਰ ਇੱਕ ਵਾਰੀ ਤੁਸੀਂ ਆਪਣੀ ਜ਼ਬਾਨੀ ਜ਼ਰੂਰ ਦੱਸੋ ਵੀ ਜਦੋਂ ਤੁਸੀਂ ਇਹ ਗੀਤ ਨੂੰ ਰਿਲੀਜ਼ ਤੁਸੀਂ ਆਪਣੇ ਚੈਨਲ 'ਤੇ ਕੀਤਾ ਹੈਗਾ ਅਤੇ ਸਾਡੇ ਸੁਣਨ ਵਾਲੇ ਜਦੋਂ ਇਸ ਤੁਹਾਡੀ ਯੂਟਿਊਬ 'ਤੇ ਜਾ ਕੇ ਦੇਖਣਾ ਚਾਹੁਣ ਅਤੇ ਕੀ ਜਿਹੜਾ ਹੈਗਾ ਉਹ ਸਰਚ ਕਰਨ ਯੂਟਿਊਬ 'ਤੇ ਜਾ ਕੇ ਕਿਉਂਕਿ ਹਰ ਇੱਕ ਕੋਲ ਆਪਣਾ ਚੈਨਲ ਹੈਗਾ ਜੀ ਬਹੁਤ ਸਾਰੇ ਚੈਨਲ ਜਿਹੜੇ ਜੇਬੀ ਨਾਂ ਦੇ ਹੈਗੇ ਆ ਯੂਟਿਊਬ ਦੇ ਉੱਤੇ ਜੇ ਤੁਸੀਂ ਜੀਵਨ ਬਾਈ ਨਾਲ ਲਿਖ ਦੋਗੇ ਤਾਂ ਉਹ ਜਿਹੜਾ ਹੈਗਾ ਹੋਰ ਵੀ ਜ਼ਿਆਦਾ ਈਜ਼ੀ ਹੋ ਜਾਂਦਾ ਬਿਲਕੁਲ ਕਿਆ ਬਾਤ ਹੈ ਸੋ ਭਾਜੀ ਫਿਰ ਹੁਣ ਲਾਹਾ ਜਿਹੜਾ ਹੈਗਾ ਹੁਣ ਅਸੀਂ ਇਸ ਹਿਸਾਬ ਨਾਲ ਲਵਾਂਗੇ ਦੂਸਰਾ ਵੀ ਤੁਹਾਡਾ ਕੋਈ ਵੀ ਪਸੰਦੀਦਾ ਗੀਤ ਤੁਹਾਡਾ ਆਪਣਾ ਨਹੀਂ ਹੋਣਾ ਚਾਹੀਦਾ ਥੋੜਾ ਜਿਹਾ ਮੈਂ ਕਿਹਾ ਸੀ ਸ਼ਾਇਦ ਤੁਹਾਨੂੰ ਔਖੇ ਸਵਾਲ ਪਾਵਾਂ ਮੈਂ ਪਰ ਕਿਉਂਕਿ ਤੁਸੀਂ ਜਦੋਂ ਅਸੀਂ ਗਾਉਣਾ ਸ਼ੁਰੂ ਕਰਦੇ ਹਾਂ ਸਿੱਖਣਾ ਸ਼ੁਰੂ ਕਰਦੇ ਹਾਂ ਉਦੋਂ ਅਕਸਰ ਜਿਹੜਾ ਹੈਗਾ ਕਿਸੇ ਨਾ ਕਿਸੇ ਕਲਾਕਾਰਾਂ ਨੂੰ ਅਸੀਂ ਫੋਲੋ ਕਰਦੇ ਹਾਂ ਉਹਨਾਂ ਦੇ ਗੀਤ ਸੁਣਦੇ ਹਾਂ ਫਿਰ ਜਿਹੜਾ ਹੈਗਾ ਅਸੀਂ ਗੁਣਗੁਣਾਉਣਾ ਸ਼ੁਰੂ ਕਰਦੇ ਹਾਂ ਫਿਰ ਕਿਸੇ ਉਸਤਾਦ ਤੋਂ ਜਾ ਕੇ ਸਿੱਖਦੇ ਹਾਂ ਅਤੇ ਤੁਹਾਨੂੰ ਆਪਣੇ ਗੀਤ ਤੋਂ ਇਲਾਵਾ ਕਿਸੇ ਹੋਰ ਕਲਾਕਾਰ ਦਾ ਮਨ ਪਸੰਦੀਦਾ ਗੀਤ ਜਿਹੜਾ ਹੈਗਾ ਉਹ ਆਉਣ ਦਿਓ ਫਿਰ ਬਾਅਦ ਦੇ ਵਿੱਚ ਸੁਨੈਣਾ ਜੀ ਦੀ ਵਾਰੀ ਆਉਣ ਮੈਂ ਜੀ ਮੇਰਾ ਭੱਲਾ ਸਾਹਿਬ ਜਿਹੜਾ ਮੈਨੂੰ ਜਿਹੜਾ ਬਹੁਤ ਪਿਆਰਾ ਲੱਗਦਾ ਗੀਤ ਹਾਂਜੀ ਉਹ ਚੰਨ ਪਰਦੇਸੀ ਵਿੱਚ
ਜਿੰਦੇ ਮੇਰੀ ਏ ਉਹ ਗਾਣਾ ਮੈਨੂੰ ਬਹੁਤ ਪਿਆਰਾ। ਬਾਕੀ ਗਾਣੇ ਤਾਂ ਹੋਰ ਵੀ ਬਹੁਤ ਪਿਆਰੇ ਆ, ਨੁਸਰ ਸਾਹਿਬ ਦੇ ਪਿਆਰੇ ਆ, ਆਪਣੇ ਸੁਖਵਿੰਦਰ ਭਾਜੀ ਉਹਨਾਂ ਦੇ ਬਹੁਤ ਗਾਣੇ ਮੈਂ ਸੁਣਦਾ, ਬਹੁਤ ਪਿਆਰੇ ਨੇ। ਇਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਇਹ ਮੇਰੇ ਦਿਲ ਦੇ ਕਰੀਬ ਆ। ਔਰ ਮੈਂ ਮਾਫ਼ੀ ਚਾਹਾਂ ਕਿ ਸਵੇਰ ਸਵੇਰ ਆ, ਮੈਂ ਹਾਲੇ ਉੱਠਿਆ ਸੀਗਾ, ਥੋੜਾ ਜਿਹਾ ਗਲਾ ਇੰਨਾ ਵਾਰਮ ਅਪ ਨਹੀਂ ਹੋਇਆ ਹੁੰਦਾ, ਗਲਤੀ ਫਲਤੀ ਹੋ ਕਿਸੇ ਗੱਲ ਹੀ ਕੋਈ ਨਹੀਂ, ਮੈਂ ਤੁਹਾਨੂੰ ਦੋ ਲੈਣਾ ਜਿਹੜੀ ਉਹ ਸਾਂਝੀਆਂ ਕਰਦਾ। ਜੋਗੀ ਤੇਰੇ ਪਹਾੜੋਂ ਆਇਆ ਹਾਏ, ਜੋਗੀ ਤੇਰੇ ਵਾਹ ਜੀ ਵਾਹ ਪਹਾੜੋਂ ਆਇਆ, ਚਰਖੇ ਦੀ ਕੂਕ ਸੁਣ ਕੇ ਜਿੰਦੇ ਮੇਰੀ ਏ। ਕਿਆ ਬਾਤ ਹੈ। ਚਰਖੇ ਦੀ ਕੂਕ ਸੁਣ ਕੇ ਜਿੰਦੇ ਮੇਰੀ ਏ, ਗੋਰਾ ਰੰਗ ਟਿੱਬਿਆਂ ਦਾ ਰੇਤਾ ਹੋਏ, ਗੋਰਾ ਰੰਗ ਟਿੱਬਿਆਂ ਦਾ ਰੇਤਾ ਹਵਾ ਨਾਲ ਉੱਡ ਜਾਊਗਾ ਜਿੰਦੇ ਮੇਰੀ ਏ, ਨੀ ਹਵਾ ਨਾਲ ਉੱਡ ਜਾਊਗਾ ਜਿੰਦੇ ਮੇਰੀ ਏ। ਕਿਆ ਬਾਤ ਹੈ, ਕਿਆ ਬਾਤ ਹੈ। ਜਿੰਦ ਯਾਰ ਦੀ ਬੁੱਕਲ ਵਿੱਚ ਨਿਕਲੇ ਹੋਏ, ਜਿੰਦ ਯਾਰ ਦੀ ਬੁੱਕਲ ਵਿੱਚ ਨਿਕਲੇ ਹੋਏ, ਸਵਰਗਾਂ ਨੂੰ ਜਾਣ ਹੱਡੀਆਂ ਜਿੰਦੇ ਮੇਰੀ ਏ, ਨੀ ਸਵਰਗਾਂ ਨੂੰ ਜਾਣ ਜਿੰਦੇ ਮੇਰੀ ਏ, ਨੀ ਜਿੰਦੇ ਮੇਰੀ ਏ, ਨੀ ਜਿੰਦੇ ਮੇਰੀ ਏ, ਹਾਏ ਜਿੰਦੇ ਮੇਰੀ ਏ, ਨੀ ਜਿੰਦੇ ਮੇਰੀ ਏ। ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਭਾਜੀ, ਬਹਿ ਜਾ ਬਹਿ ਜਾ। ਕਿਆ ਬਾਤ ਹੈ। ਬੜੀ ਦੇਰ ਬਾਅਦ ਜਿਹੜਾ ਹੈਗਾ ਇਹ ਗਾਣਾ ਜਿਹੜਾ ਹੈਗਾ ਉਹ ਕਿਹੜੀ ਫਿਲਮ ਹੈ ਤੁਸੀਂ? ਚੰਨ ਪਰਦੇਸੀ ਫਿਲਮ ਦਾ? ਕਿਆ ਬਾਤ ਹੈ, ਬਹੁਤ ਸੋਹਣਾ। ਸੋ ਸੁਨੈਨਾ ਜੀ, ਹੁਣ ਮੈਂ ਚਾਹੂੰਗਾ ਕਿ ਵੀ ਸਾਡੇ ਜੀਵਨ ਬਾਈ ਜੀ ਤਾਂ ਹੋ ਗਿਆ ਗਰਮ, ਤੇ ਤੁਸੀਂ ਵੀ ਜਿਹੜਾ ਹੈਗਾ ਉਹ ਆਪਣਾ ਕੋਈ ਵੀ ਮਨ ਪਸੰਦੀਦਾ ਗੀਤ ਜਿਹੜਾ ਹੈਗਾ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ। ਹਾਂਜੀ ਹੈਲੋ ਹੈਲੋ, ਹਾਂਜੀ ਹਾਂਜੀ ਸੁਨੈਨਾ ਜੀ। ਹਾਂਜੀ ਹਾਂਜੀ, ਮੇਰਾ ਫੇਵਰੇਟ ਸੌਂਗ ਹੈਗਾ ਆ ਪਾਕਿਸਤਾਨੀ ਸੌਂਗ ਆ ਅੱਖੀਆਂ ਲਾਈਆਂ। ਅੱਛਾ ਜੀ, ਕੀ ਬਾਤ ਹੈ। ਪਾਕਿਸਤਾਨ ਤੋਂ ਬਿਲੋਂਗ ਕਰਦੇ ਹੈਗੇ, ਸੋ ਸਾਰੇ ਸੁਣ ਰਹੇ ਹੈਗੇ, ਸੋ ਅਗਰ ਤੁਸੀਂ ਸੁਣਾਓਗੇ ਤਾਂ ਬਹੁਤ ਚੰਗਾ ਲੱਗੇਗਾ। ਹਾਂਜੀ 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 ਜ਼ਰੂਰ। ਮੈਂ ਅੱਖੀਆਂ ਲਾਈਆਂ ਤੇਰਾ ਅਸਨਾਇਆ, ਮੈਂ ਅੱਖੀਆਂ ਲਾਈਆਂ ਤੇਰਾ ਅਸਨਾਇਆ, ਮਿਲ ਦੇਆ ਸਾਰ ਮਾਹੀ ਤੇ ਗਿਆ ਜੁਦਾਈਆਂ, ਮੈਂ ਅੱਖੀਆਂ ਲਾਈਆਂ ਤੇਰਾ। ਲੋਕੀ ਮੈਨੂੰ ਤੇਰੀ ਤਾਂ ਦਿੰਦੇ ਕੱਲੀ ਜਾਣ ਕੇ, ਪੁੱਛ ਹਾਲ ਸੱਜਣਾ ਤੂੰ ਮੇਰਾ ਦੇ ਕਦੀ ਆਣ ਕੇ, ਮੈਨੂੰ ਵੀ ਤੇ ਦੱਸ ਮਾਇਆ ਕਿਹੜੇ ਪਾਸੇ ਜਾਵਾਂ, ਮੈਨੂੰ ਕਿਸ ਜ਼ੁਰਮ ਦੇ ਦਿੱਤੀਆਂ ਸਜ਼ਾਵਾਂ, ਹਾਣੀਆਂ ਮੈਂ ਅੱਖੀਆਂ ਲਾਈਆਂ ਤੇਰਾ ਹਸਨਾਇਆ, ਮੈਂ ਅੱਖੀਆਂ ਲਾਈਆਂ ਤੇਰਾ ਹਸਨਾਇਆ।
वाह जी वाह, वाह जी वाह, क्या बात है सुनैना जी, बहुत अच्छा, बहुत बहुत खूब, बहुत खूब। तो इस दे नाल जिहड़ा हैगा ना, वैसे मैं कबूतर आवाज नहीं हैगा, कहिंदे हुंदे कबूतर वाले नूं कबूतरां दी गल चंगी लगदी, तुसीं कहिंदे सी कोई कबूतरी गाना तुहाडा आया हैगा, ते नाल उहदे वी दो बोल हो जाण। हां जी आउण दिओ जी, बग्गी होवे, चिट्टी होवे, गोली होवे, जिहड़ी मर्जी होवे आउण दिओ। हां जी ਤੇਰੇ ਕੋਲ ਟੈਮ ਨੀ ਹੁੰਦਾ ਜਦ ਮੈਂ ਆਖਾਂ ਆ ਜਾਵੇ, ਉਂਝ ਪਿੰਡ ਦੁਆਲੇ ਰੱਖਦਾ ਤੇਰਾ ਤੋਰਾ ਜਾ ਜਾਵੇ, ਮੈਨੂੰ ਦੱਸੇ ਸਹੇਲੀ ਮੈਂ ਗੱਲ ਪਾਤੀ ਹੱਸੇ ਵੇ, ਮੈਨੂੰ ਦੱਸ ਕੀ ਕਰਦਾ ਫਿਰਦਾ ਪਿੰਡ ਦੇ ਦੂਜੇ ਪਾਸੇ ਵੇ, ਮੈਨੂੰ ਦੱਸ ਕੀ ਕਰਦਾ ਫਿਰਦਾ ਪਿੰਡ ਦੇ ਦੂਜੇ ਪਾਸੇ ਵੇ। ਕਿਆ ਬਾਤ ਹੈ, ਹਾਂਜੀ क्या बात है, बहुत सोना, वेरी गुड वेरी गुड वेरी गुड। ए मतलब जो गाना है कबूतर आले बंदे दा जो पिंड दूसरे पास फिर कबूतरी लाभदा फिर। चलो एनीवे, सो अपने जीवन भाजी हम आप गायकी तो थोड़ा जा मैं बाहर लेके जाऊंगा तुम, क्योंकि असी जिथे गायक है उत्थे एक समाज नूं सेध देण वाले भी, चाहे असी गायकी दे तौर ते देईए जां फिर असी किसी होर तरीके दे नाल देईए, पर तुसी गेमां दे विच रहे हो शुरू तो, ते अपने दसरा आप खुद टीचर रहे हो, गेमां प्रति जो बहुत सारी नॉलेज हैगी है, ते कराटी तुम सीखते हो, क्योंकि आने वाली जी जर्नलिस्ट हैगी है इस पासे नू, खेड गेमां वाले पासे नू बहुत घट जा रही हैगी है, ते तुसी कोई मैसेज देना चाहो इस प्रति साढ़े सुनने वालों नू, कि अपने बच्चों नू जिहड़ा हैगा वह जरूर इस गेमां वाले पासे नू नाल दी नाल लैके आउण पढ़ाई दे नाल नाल। देखो अज कल जमाना आ गया ना, ओ फोन लैपटॉप जिहड़े बच्चे आ ओ कंप्यूटर ते गेम खेल के ना ओहदे विच ही अपनी पावर दिखाउंदे, ओहदे विच ही अपना दिमाग दिखाउंदे, ओहदे विच ही सारा कुछ करदे। बिलकुल, जिहड़ी फिजिकल एक्टिविटी आ ओ टोटली जिहड़ी हैगी आ बंद हो गई आ। मैं तुहानूं ना एक छोटा जिहा एक्सपीरियंस जिहड़ा सांझा करना चाहुंदा आ सारे सुणन वाले दे नाल। बिलकुल, क्योंकि असीं एडवांस कंट्रीआं विच रहिंदे आ तां इत्थे जिहड़ियां प्रॉब्लम्स वी है ने जे फायदे हैं। हां जी, ਸਾਡੇ ਘਰ ਦਾ ਜਿਹੜਾ ਵਾਈਫਾਈ ਸੀ ਉਹ ਦੋ ਦਿਨ ਵਾਸਤੇ ਆਊਟ ਆਫ ਪਾਵਰ ਹੋ ਗਿਆ, ਕੋਈ ਟੈਕਨੀਕਲ ਪ੍ਰੋਬਲਮ ਸੀ, ਔਰ ਤੁਹਾਨੂੰ ਪਤਾ ਸਕੂਲ ਆਨਲਾਈਨ ਨੇ ਸਾਰੇ, ਠੀਕ ਹੈ ਜੀ, ਸੋ ਬੱਚੇ ਮੋਸਟਲੀ ਆ ਜਾਂ ਟੀਵੀ ਤੇ ਹੁੰਦੇ ਆ ਜਾਂ ਫੋਨ ਤੇ ਜਾਂ ਫਿਰ ਐਕਸਬਾਕਸ ਦੇ ਉੱਤੇ। ਬਿਲਕੁਲ ਬਿਲਕੁਲ, ਪਰ ਜਦੋਂ ਉਹਨਾਂ ਨੂੰ ਅੱਧਾ ਦਿਨ ਤਾਂ ਲੰਘ ਗਿਆ, ਹਾਂਜੀ, ਜਦੋਂ ਮਤਲਬ ਸਹੀ ਤਰੀਕੇ ਨਾਲ, ਪਰ ਜਦੋਂ ਜਿਹੜਾ ਬਾਕੀ ਟਾਈਮ ਸੀ ਨਾ, ਤੁਸੀਂ ਭੱਲਾ ਸਾਹਿਬ ਯਕੀਨ ਕਰਿਓ ਕਿ ਉਹਨਾਂ ਦੇ ਲਈ ਟਾਈਮ ਬਿਤਾਉਣਾ ਕਿੰਨਾ ਔਖਾ ਸੀ, ਬਹੁਤ ਹੀ ਜ਼ਿਆਦਾ ਉਹਨਾਂ ਨੂੰ ਇਦਾਂ ਮਹਿਸੂਸ ਹੋ ਰਿਹਾ ਸੀ ਜਿੱਦਾਂ ਉਹਨਾਂ ਦੇ ਕੋਲੋਂ ਕੋਈ ਬਹੁਤ ਹੀ ਪਿਆਰੀ ਚੀਜ਼ ਖੋਲੀ ਹੋਵੇ, ਉਹਦੇ ਤੜਫ ਰਹੇ ਹੋਣ। ਬਿਲਕੁਲ ਬਿਲਕੁਲ ਬਿਲਕੁਲ, ਸੋ ਮੈਂ ਤਾਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਪਾਓ। ਮੈਂ 15 ਸਾਲ ਮੈਂ ਟੀਚਿੰਗ ਕੀਤੀ ਇੰਡੀਆ ਦੇ ਵਿੱਚ ਮਾਰਸ਼ਲ ਆਰਟ ਦੀ, ਔਰ ਆਪ ਖੁਦ ਵੀ ਮੈਂ ਮਤਲਬ 15-20 ਸਾਲ ਸਿੱਖਿਆ, ਔਰ ਮੈਂ ਬਹੁਤ ਸਾਰੀਆਂ ਕੰਟਰੀਆਂ ਵਿੱਚ ਪਾਰਟਿਸਿਪੇਟ ਕੀਤਾ। ਅੱਜ ਤੁਸੀਂ ਦੇਖੋ ਕੋਰੀਆ, ਚਾਈਨਾ, ਉਹਨਾਂ ਦੇ ਬੱਚੇ ਜਿਹੜੇ ਨੇ ਸਾਨੂੰ ਉਹਨਾਂ ਨੇ ਜਿਹੜਾ ਹੈਗਾ ਉਹ ਲਾਇਆ ਹੈਗਾ ਆ ਫੋਨ ਦੇ ਉੱਤੇ, ਔਰ ਉਹ ਆਪਣੇ ਬੱਚਿਆਂ ਨੂੰ ਜਿਹੜਾ ਪੂਰਾ ਐਕਟਿਵ ਰੱਖਦੇ ਨੇ। ਬਿਲਕੁਲ ਬਿਲਕੁਲ ਬਿਲਕੁਲ, ਸੋ ਮੇਰੀ ਇਹ ਗੁਜ਼ਾਰਿਸ਼ ਆ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਤੁਸੀਂ ਜ਼ਰੂਰ ਪਾਓ, ਚਾਹੇ ਬੱਚਾ ਜਿੰਨਾ ਮਰਜ਼ੀ ਪੜ੍ਹਨ ਨੂੰ ਇੰਟੈਲੀਜੈਂਟ ਆ, ਪਰ ਜਿੰਨਾ ਚਿਰ ਉਹ ਫਿਜ਼ੀਕਲੀ ਫਿੱਟ ਨਹੀਂ ਹੁੰਦਾ ਉਨੀ ਚਿਰ ਉਹ ਮੁਕੰਮਲ ਜ਼ਿੰਦਗੀ ਜਿਹੜੀ ਆ ਉਹ ਅਸੰਭਵ ਆ। ਬਿਲਕੁਲ ਬਿਲਕੁਲ ਜੀਵਨ ਭਾਜੀ, ਮੈਂ ਇਹੀ ਆਸ ਕਰਦਾ ਸੀ ਤੁਹਾਡੇ ਕੋਲੋਂ, ਜਿਹੜਾ ਮੈਂ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ ਸੀਗਾ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਵੀ ਗਾਇਕੀ ਦੇ ਨਾਲ ਨਾਲ ਜਿਹੜੇ ਹੈਗੇ ਬਹੁਤ ਸਾਰੇ ਮੈਸੇਜ ਜਿਹੜੇ ਹੈਗੇ ਆ ਉਹ ਦੁਨੀਆਂ ਦੇ ਨਾਲ ਸ਼ੇਅਰ ਕਰਨਾ ਉਹ ਜਿਹੜਾ ਹੈਗਾ ਉਹ ਸਾਡਾ ਫਰਜ਼ ਬਣਦਾ ਹੈਗਾ, ਅਤੇ ਤੁਸੀਂ ਬਹੁਤ ਸੋਹਣਾ ਜਿਹੜਾ ਹੈਗਾ ਇਹਦਾ ਆਂਸਰ ਦਿੱਤਾ ਹੈਗਾ, ਅਤੇ ਉਮੀਦ ਕਰਦਾ ਵੀ ਸਾਡੇ ਸਾਰੇ ਸੁਣਨ ਵਾਲੇ ਜਿਹੜੇ ਹੈਗੇ ਉਹ ਜ਼ਰੂਰ ਦੇਖਣਗੇ, ਕਿਉਂਕਿ ਸਾਡੇ ਬੱਚਿਆਂ ਦੇ ਹੱਥ ਦੇ ਵਿੱਚ ਹਮੇਸ਼ਾ ਜਿਹੜਾ ਹੈਗਾ ਫੋਨ ਰਹਿੰਦਾ ਹੈਗਾ, ਅਤੇ ਹੁਣ ਤਾਂ ਸਾਡੀ ਮਜਬੂਰੀ ਥੋੜ੍ਹੀ ਬਣੀ ਹੋਈ ਹੈ ਕਰੋਨਾ ਦਾ ਕਰਕੇ ਸਾਰੇ ਘਰੇ ਆ ਕਿਸੇ ਪਾਸੇ ਨਹੀਂ ਆ ਜਾ ਸਕਦੇ, ਪਰ ਬਾਅਦ ਦੇ ਵਿੱਚ ਜਿਹੜਾ ਹੈਗਾ ਜਿੱਦਾਂ ਵੀ ਹੋ ਸਕਦਾ ਹੈਗਾ ਬੱਚਿਆਂ ਨੂੰ ਜ਼ਰੂਰ ਇਸ ਤਰ੍ਹਾਂ ਗੇਮਾਂ ਦੇ ਵੱਲ ਜਿਹੜਾ ਹੈਗਾ ਉਹ ਜ਼ਰੂਰ ਲਿਜਾਣਾ ਚਾਹੀਦਾ ਹੈਗਾ। ਬਿਲਕੁਲ, ਸੋ ਜੀਵਨ ਭਾਜੀ ਅਸੀਂ ਜਿਹੜਾ ਹੈਗਾ ਉਹ ਮੇਰੇ ਖਿਆਲ ਦੇ ਵਿੱਚ ਸਮਾਂ ਬਹੁਤ ਇਸ਼ਾਰੇ ਕਰ ਰਿਹਾ ਕਿ ਅਗਲੀ ਬ੍ਰੇਕ ਦਾ ਵੀ ਟਾਈਮ ਹੁੰਦਾ ਜਾ ਰਿਹਾ ਹੈਗਾ, ਅਤੇ ਤੁਹਾਡੇ ਨਾਲ ਗੱਲਬਾਤ ਕਰਕੇ ਜਿਹੜਾ ਹੈਗਾ ਉਹ ਬਹੁਤ ਚੰਗਾ ਲੱਗਾ। ਕੋਈ ਐਂਡ ਦੇ ਵਿੱਚ ਕੋਈ ਮੈਸੇਜ ਤੁਸੀਂ ਦੇਣਾ ਚਾਹੋ ਤਾਂ ਦੇ ਸਕਦੇ ਹੋ ਸਾਡੇ ਸੁਣਨ ਵਾਲਿਆਂ ਨੂੰ, ਤੁਹਾਡੇ ਨਾਲ ਆਉਣ ਵਾਲੇ ਜਿਹੜੇ ਤੁਹਾਡੇ ਪ੍ਰੋਜੈਕਟ ਆ ਰਹੇ ਹੈਗੇ ਆ ਜਾਂ ਤੁਹਾਡੇ ਨਾਲ ਕਿੱਦਾਂ ਜਿਹੜਾ ਹੈਗਾ ਉਹ ਜੁੜੇ ਰਹਿ ਸਕਦੇ ਤੁਹਾਡੇ ਫੇਸਬੁੱਕ ਦੇ ਨਾਲ, ਤੁਹਾਡੇ ਯੂਟਿਊਬ ਦੇ ਨਾਲ। ਜੀ ਸਰ, ਤੁਸੀਂ ਮੇਰੇ ਨਾਲ ਜੁੜਨ ਲਈ ਤਾਂ ਬਹੁਤ ਈਜ਼ੀ ਆ ਜੀ, ਤੁਸੀਂ ਗੂਗਲ ਤੇ ਜਾ ਕੇ ਜੀਵਨ ਬਾਈ ਲਿਖੋ, JIVNBAI, ਸੋ ਤੁਸੀਂ ਮੇਰੇ ਨਾਲ ਈਜ਼ੀਲੀ ਜੁੜ ਜਾਂਦੇ ਹੋ। ਤੇ ਬਾਕੀ ਜਿਹੜਾ ਮੈਸੇਜ ਆ ਉਹ ਮੇਰਾ ਇਹੀ ਆ ਕਿ ਤੁਸੀਂ ਵਧੀਆ ਗਾਇਕੀ ਸੁਣੋ, ਹਾਂਜੀ, ਠੀਕ ਹੈ ਜੀ,
ਜਿਹੜੇ ਲੋਕ ਵਧੀਆ ਗਾਉਂਦੇ ਨੇ, ਜਿਹੜੇ ਲੋਕ ਚੰਗਾ ਪਰਿਵਾਰਿਕ ਗਾਉਂਦੇ ਨੇ, ਉਹਨਾਂ ਨੂੰ ਸੁਣੋ, ਉਹਨਾਂ ਨੂੰ ਪ੍ਰਮੋਟ ਕਰੋ। ਬਿਲਕੁਲ, ਇਹ ਮੇਰਾ ਜਿਹੜਾ ਹੈਗਾ ਸਾਰਿਆਂ ਨੂੰ ਤਾਕੀਦ ਹੈਗੀ। ਬਿਲਕੁਲ ਬਿਲਕੁਲ, ਅਸੀਂ ਇਹੀ ਚਾਹਾਂਗੇ ਸਾਰੇ ਸੁਣਨ ਵਾਲਿਆਂ ਨੂੰ ਕਿ ਜਦੋਂ ਵੀ ਕਿਸੇ ਕਲਾਕਾਰ ਨੂੰ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਏਅਰ 'ਤੇ, ਅਤੇ ਇਸ ਤੋਂ ਬਾਅਦ ਜਿਹੜਾ ਹੈਗਾ ਉਹਦੇ ਗੀਤ ਜਾ ਕੇ ਜ਼ਰੂਰ ਯੂਟਿਊਬ 'ਤੇ ਅਸੀਂ ਸੁਣੋ, ਕੋਈ ਨਾ ਕੋਈ ਅਸੀਂ ਉੱਦਾਂ ਵੀ ਹੋਰ ਵੀ ਕੋਈ ਨਾ ਕੋਈ ਸੁਣਦੇ ਰਹੀਦਾ ਹੈਗਾ, ਅਤੇ ਅਸੀਂ ਜਦੋਂ ਕਲਾਕਾਰਾਂ ਨੂੰ ਲੈ ਕੇ ਆਉਂਦੇ ਹਾਂ ਤਾਂ ਉਹਨਾਂ ਦੇ ਨਵੇਂ ਜਿਹੜੇ ਹੈਗੇ ਆ ਪ੍ਰੋਜੈਕਟ ਨੂੰ ਵੀ ਜਿਹੜਾ ਹੈਗਾ ਜ਼ਰੂਰ ਹੰਗਾਰਾ ਦਿਆ ਕਰੋ। ਅਤੇ ਸੁਨੈਨਾ ਜੀ, ਵੈਸੇ ਤਾਂ ਆਪਣੇ ਅਸੀਂ ਆਪਣੇ ਕੀ ਕਹਿੰਦੇ ਆ, ਜੇਕਰ ਤੁਹਾਡੇ ਚੈਨਲ ਦੇ ਜ਼ਰੀਏ ਜਾਂ ਤੁਹਾਡੇ ਨਾਲ ਸੰਪਰਕ ਕਰਨ ਵਾਲੇ ਜਿਹੜੇ ਹੈਗੇ ਆ, ਕਿਸ ਤਰ੍ਹਾਂ ਸੰਪਰਕ ਕਰ ਸਕਦੇ ਆ, ਜਾਂ ਤੁਹਾਡੇ ਵੱਲੋਂ ਕੋਈ ਮੈਸੇਜ ਹੋਵੇ ਸਾਡੇ ਸੁਣਨ ਵਾਲਿਆਂ ਨੂੰ? ਹਾਂਜੀ, ਵੀ ਮੇਰਾ ਤਾਂ ਸੁਨੈਨਾ ਨੂਰ ਦੇ ਨਾਂ ਤੇ ਯੂਟਿਊਬ ਤੇ ਹੀ ਸਾਰੇ ਸੌਂਗਸ ਵਗੈਰਾ ਆ ਸਕਦੇ ਆ। ਹਾਂਜੀ ਠੀਕ ਹੈ। ਹਾਂਜੀ, ਬਾਕੀ ਆਪਣੇ ਦੂਸਰਾ ਇਹਨਾਂ ਟੈਕਨੀਕਲ ਜਿਹੜੀ ਹੈਗੇ ਪੁਆਇੰਟ ਆ ਇਹਨਾਂ ਤੋਂ ਬੱਚਿਆਂ ਨੂੰ ਦੂਰ ਰੱਖੋ, ਤੇ ਅਸੀਂ ਆਪ ਵੀ ਜਿਹੜਾ ਹੈਗਾ, ਪਰ ਅਸੀਂ ਤੁਹਾਨੂੰ ਕਹਾਂਗੇ ਤੁਸੀਂ ਥੋੜਾ ਜੁੜ ਕੇ ਰਹੋ ਨਾਲ ਤੁਹਾਡੇ ਕੋਲੇ, ਜੇ ਤੁਸੀਂ ਕਹਿ ਰਹੇ ਸੀ। ਕਿਉਂਕਿ ਗਾਇਕ ਵਾਸਤੇ ਜਿਹੜਾ ਹੈਗਾ ਉਹ ਇਹ ਅੱਜ ਕੱਲ੍ਹ ਜੇ ਅਸੀਂ ਕਹੀਏ ਵੀ ਗਾਣਾ ਕਰ ਲਿਆ ਤੇ ਇਸ ਤੋਂ ਬਾਅਦ ਉਹਨੂੰ ਟੀਵੀ ਤੱਕ ਲੈ ਕੇ ਜਾਵੇਂ, ਟੀਵੀ ਕਿਤੇ ਲਿਜਾਣ ਦੀ ਜ਼ਰੂਰਤ ਨਹੀਂ ਹੈਗੀ ਅੱਜ ਕੱਲ੍ਹ। ਟੀਵੀ ਹਰ ਇੱਕ ਦੀ ਜੇਬ ਦੇ ਵਿੱਚ ਆ, ਜਿੱਦਾਂ ਕਹਿੰਦੇ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਮਹਿਮਾਨ ਆਉਂਦੇ ਸੀ ਤੇ ਬਨੇਰੇ ਤੇ ਕਾਂ ਬੋਲਣ ਦੀ ਵੇਟ ਕਰਦੇ ਵੀ ਕਾਂ ਬਨੇਰੇ ਤੇ ਬੋਲੂਗਾ ਤੇ ਤਾਂ ਮਹਿਮਾਨ ਆਊਗਾ, ਤੇ ਅੱਜ ਕੱਲ੍ਹ ਕਾਂ ਸਭ ਦੀ ਜੇਬ 'ਚ ਪਾਇਆ ਹੋਇਆ ਹੈਗਾ, ਬੋਲ ਪੈਂਦਾ ਨਾਲ ਦੀ ਨਾਲ ਮਹਿਮਾਨ ਆ ਜਾਂਦੇ ਆ, ਠੀਕ ਨਹੀਂ? ਸੋ ਇਸ ਕਰਕੇ ਸਾਰੇ ਮਾਧਿਅਮ ਦੇ ਨਾਲ ਤੁਸੀਂ ਵੀ ਜਿਹੜਾ ਹੈਗਾ ਉਹ ਜ਼ਰੂਰ ਜੁੜੇ ਰਹੋ। ਅਸੀਂ ਆਸ ਕਰਾਂਗੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜਦੋਂ ਵੀ ਤੁਹਾਨੂੰ ਆਵਾਜ਼ ਮਾਰਾਂਗੇ ਤੁਸੀਂ ਜ਼ਰੂਰ ਸਾਡੇ ਨਾਲ ਜੁੜੋਗੇ। ਸੋ ਜੀਵਨ ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਫਿਰ ਇਸ ਗਾਣੇ ਦੀਆਂ, ਤੇ ਅਸੀਂ ਤੁਹਾਨੂੰ ਵੀ ਪਿਆਰ ਤੇ ਮੁਹੱਬਤ ਭਰੀ ਸਤਿ ਸ੍ਰੀ ਅਕਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜੁੜਾਂਗੇ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਲਓ ਜੀ ਜਨਾਬ, ਇਹ ਸਨ ਥੈਂਕ ਯੂ ਜੀ, ਥੈਂਕ ਯੂ ਜੀ। ਲਓ ਜੀ ਜਨਾਬ, ਆਪਾਂ ਥੋੜਾ ਜਿਹਾ ਗਾਣਾ ਪਲੇ ਕਰ ਦਈਏ ਤੇ ਫਿਰ ਇਸ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਤੇ ਹੌਲੀ ਹੌਲੀ ਪਊ ਸੋਹਣਿਆ ਤੇਰੇ ਵਿਚਾਰ ਤੇ ਤੂੰ ਤੇ ਹੌਲੀ ਹੌਲੀ ਪਊ ਸੋਹਣਿਆ ਹੈ ਤੇਰੇ ਵਿਚਾਰ ਤੇ ਤੂੰ ਤੇ ਹੌਲੀ ਹੌਲੀ ਪਊ ਸੋਹਣਿਆ ਹੌਲੀ ਹੌਲੀ ਤੇ ਹੌਲੀ ਹੌਲੀ ਪਊ ਸੋਹਣਿਆ
हौली हौली बे हौली हौली पौ सोनिया हौली हौली